पतमूरत कोर दे बसाई कर बह नमो अपन कर आई। वाहे गुरु जी का खालसा, वाहे गुरु जी की फतेह। धन माता साहब, माता जीतो जी का इतिहास आपां सरवण कर रहे हाँ। गुरु की संगत, माता जी ने सतगुरां नूं बेनती कीती है। सतगुरु चार पुत्र हन, चौहां दी शहीदी दा समां दिसदा पिया है। कृपा करके संसार विच नाम रहना चाहीदा, रख लवो। गुरु गोबिंद सिंह महाराज कहन लगे, ये बचन संसारी लोकां दे मोह करके ने, मोह होवे ते इहो जिहा बचन निकलदे। निरंकार दे देश विच वासा पाउण वालियां नूं मोह छड्डना पैंदा है। जिन्ना चिर मोह है उन्ना चिर निरंकार दा देश प्राप्त नहीं होवेगा। ये शरीर नश्वर है, नाशवंत है, शरीरां दा मोह नहीं करीदा है। माता जीआं ने सतगुरां दे बचन सुन के आखिया, ठीक सतगुरु जो आप जी कहिंदे असीं आप जी दे हुक्म दे विच हाँ, पर साढ़े ते एक कृपा करो, सानू हुण सचखंड जाण दी आग्या दे दिओ। असीं ये सब कुछ अपनी अखां दे नाल नहीं वेखना चाहुंदे। सतगुरु कहन लगे, जिस तरह तुहानू ठीक लगदा है, सचखंड जाना चाहुंदे हो ते आग्या है, जा सकदे हो। ये बचन लैके माता जीतो जी अपने घर विच चले गए ने। इतिहास आपां सरवण कर आए हाँ, जिवें अगे सतगुरु कृपा करदे आ उह सरवण करिए। मिलके आखिए सतनाम श्री वाहिगुरु साहिब जी। सुनत कंत ते बंधन ठानी। अपने पति धन गुरु गोबिंद सिंह महाराज जीआं दे कोलों जदों आग्या लै ली ना, सतगुरु कहन लगे जिवें ठीक है उसे तरह ही करो। सचखंड जाना चाहुंदे हो तुहाडी मर्जी है। सतगुरां दी आग्या लै के धन गुरु गोबिंद सिंह महाराज दे नुरानी चेहरे दे ऐस शरीर दे विच अज अखीरले दर्शन करके मत्था टेकिया है। दर्शन करियो स्थिर होवे थानी। सतगुरां दे सामने एक टक खड़े हो के माता जीतो जी धन गुरु गोबिंद सिंह पातशाह दे रज रज के दर्शन किते हन। पत मूरत कोर दे बसाई। अपने पति दे सरूप नू अपने हिरदे विच वसाया है। बचन भी है ना, गुर की मूरत मन मह ध्यान। गुरु के सिख दा जीवन ही ऐसा होना चाहिए। माता जीतो जी धन गुरु गोबिंद सिंह महाराज की जो मूर्ति स्वरूप है ना, उसनू अपने हिरदे विच वसा लिया है। कर बहु नमो अपन घर आई। ते सतगुरां नू मथा टेक के आग्या लै के अपने घर विच आ गए, क्योंकि हुण माता जी ने शरीर छड्डना है। कर स्नान पावन तन होवै कै। उस वेले माता जी ने घर आके स्नान किया, फिर आप बैठ के जपजी साहब का पाठ किया। जपजी साहब की गुरबाणी का पाठ करके कुशको आसन डासन देके। कुशको तो भाव हुंदा है जिस तरह दब है, कां है, इस तरह का विछौना थले विछा के धरती ते उहदे उपर विराजमान हो गया, लम्मे पै गए अपना शरीर छड्डन वास्ते। आद अपर बहु नारी। सो कहन लगे उस वेले दासी याद, दासियां दास सेवक जिहड़े रोज सेवा करदे हन। करत जे सेवा रखत सुखारी। जिहड़े माता जी दी सेवा करदे ना दिने रात, कुछ सेवादार बीबियां सन, कुछ सेवादार सिख सन, माता जी दी सेवा करन वाले जिहड़े हर वेले सेवा विच रहिंदे, उहनां नूं पता लग गया भी माता जी ते सचखंड चले ने। जिस वेले पता लगा है केतक पास रहत तिन साथ। ते कुछ नाल ही रहिंदे सन, उहनां ने पुछ ही लिया भी माता जी अज आप जी ये आसन थले ला लिया है, तो ये की अज नवा की करन लगे हो। तो माता जी ने जो पूछया तो उस वेले फिर निज चल वे की कह करगा। माता जी ने फिर दासी दिता, कहन लगे भाई प्यारे हो असी ये शरीर छड़ के जा रहे हाँ। जदों पूछया ना दासा ने सेवकां ने भी माता जी तुसी ये थले आसन ला रहे हो, थले दब विछाई है, कां विछाई है, कख विछाए ने, ये उपर विराजन लगे हो, की कारण है। तो माता जी कहन लगे भाई असी सचखंड नू चले हाँ,
ਸਰੀਰ ਛੱਡਣ ਲੱਗਿਆ ਇਸ ਕਰਕੇ ਜਾਣ ਦੀ ਤਿਆਰੀ ਕੀਤੀ ਹੈ। ਜੋ ਜਨ ਜਾਚਿਓ ਸੋ ਧਨ ਦਿਓ। ਉਸ ਵੇਲੇ ਮਾਤਾ ਜੀ ਨੇ ਦੂਜਾ ਬਚਨ ਕੀਤਾ, ਕਹਿਣ ਲੱਗੇ ਜਿਸ ਨੂੰ ਜੋ ਚਾਹੀਦਾ ਮੰਗ ਲਵੋ। ਕਿਸੇ ਨੂੰ ਸੋਨਾ ਚਾਹੀਦਾ, ਚਾਂਦੀ ਚਾਹੀਦੀ, ਰੁਪਈਏ ਚਾਹੀਦੇ, ਵਸਤਰ ਚਾਹੀਦੇ, ਕਿਸੇ ਨੂੰ ਕੋਈ ਵਰ ਵੀ ਚਾਹੀਦਾ ਤਾਂ ਮੰਗੋ। ਕੀ ਚਾਹੀਦਾ? ਜੋ ਮੰਗੋਗੇ ਉਹ ਮਿਲੇਗਾ। ਅਤੇ ਗੁਰਮੁਖੋ ਫਿਰ ਜੋ ਵੀ ਕਿਸੇ ਨੇ ਮੰਗਿਆ ਨਾ, ਕਿਸੇ ਨੇ ਆਖਿਆ ਵੀ ਮਾਤਾ ਜੀ ਧਨ ਦੇ ਦਿਓ, ਕਿਸੇ ਨੇ ਆਖਿਆ ਮਾਤਾ ਜੀ ਸੋਨਾ ਚਾਹੀਦਾ, ਕਿਸੇ ਨੇ ਆਖਿਆ ਜੀ ਮੈਨੂੰ ਇਹ ਵਰ ਚਾਹੀਦਾ, ਮੈਨੂੰ ਇਹ ਬਖਸ਼ਿਸ਼ ਚਾਹੀਦੀ ਹੈ, ਜੋ ਜੋ ਕਿਸੇ ਨੇ ਮੰਗਿਆ ਮਾਤਾ ਜੀ ਨੇ ਉਹੀ ਉਹੀ ਵਸਤੂਆਂ ਦਿੱਤੀਆਂ ਹਨ। ਮਨ ਭਾਵਤ ਸਭ ਹੂੰ ਵਰ ਲਈਓ। ਮਨ ਭਾਉਂਦੇ ਵਰ ਲੈ ਸਾਰਿਆਂ ਨੇ ਮਾਤਾ ਜੀ ਤੋਂ ਜੀ, ਬ੍ਰਹਮ ਗਿਆਨ ਦੀ ਅਵਸਥਾ ਨੂੰ ਪ੍ਰਾਪਤ ਨੇ। ਅਤੇ ਮਹਾਰਾਜ ਕਹਿਣ ਲੱਗੇ ਕਰਮ ਖੰਡ ਕੀ ਬਾਣੀ ਜੋਰ, ਇੱਥੇ ਹੋਰ ਨਾ ਕੋਈ। ਐਸੀ ਅਵਸਥਾ ਵਿੱਚ ਨੇ ਮਾਤਾ ਜੀ ਤੋਂ ਜੀ, ਜਿਹੜਾ ਬਚਨ ਮੁਖੋਂ ਕਰਦੇ ਪੂਰਾ ਹੁੰਦਾ, ਜਿਵੇਂ ਦਾ ਕਿਸੇ ਨੇ ਵਰ ਮੰਗਿਆ ਉਸੇ ਤਰ੍ਹਾਂ ਦਾ ਪ੍ਰਾਪਤ ਹੋਇਆ। ਆਸਨ ਕਰ ਬੈਠੀ ਤਤਕਾਲ। ਉਸ ਵੇਲੇ ਮਾਤਾ ਜੀ ਜਪਜੀ ਸਾਹਿਬ ਦਾ ਪਾਠ ਕਰਕੇ ਇੱਕ ਸੋਹਣੀ ਚਾਦਰ ਮੰਗਵਾ ਕੇ ਆਪਣੇ ਸਰੀਰ ਦੇ ਉੱਪਰ ਉਸ ਵੇਲੇ ਲਈ ਹੈ। ਸਾਧਿਓ ਪੂਰਵ ਜੋਗ ਵਿਸਲ। ਮਾਤਾ ਜੀ ਪਹਿਲਾਂ ਵੀ ਬੜੇ ਅਭਿਆਸੀ ਨੇ, ਹਰ ਵੇਲੇ ਸਿਮਰਨ ਦਾ ਅਭਿਆਸ ਕਰਦੇ ਹਨ। ਇਸ ਅਭਿਆਸ ਬਲ ਤੇ ਖਿੱਚ ਸਵਾਸ। ਉਸ ਵੇਲੇ ਮਾਤਾ ਜੀ ਨੇ ਆਪਣੇ ਸਵਾਸ ਦਸਵੇਂ ਦੁਆਰ ਦੇ ਵਿੱਚ ਚੜਵਾ ਲਿਆ, ਆਪਣੀ ਮਰਜ਼ੀ ਦੇ ਨਾਲ ਸਰੀਰ ਛੱਡਣ ਵਾਸਤੇ। ਦਸਮ ਦੁਆਰ ਮੈਂ ਕਰ ਤਹਿਬਾਸ। ਆਪਣੇ ਸਵਾਸਾਂ ਨੂੰ ਦਸਵੇਂ ਦੁਆਰ ਦੇ ਵਿੱਚ ਉਸ ਵੇਲੇ ਰੋਕਿਆ ਹੈ। ਪਾਏ ਜੋਰ ਬ੍ਰਹਮ ਰੰਦਰ ਥੋੜਾ। ਕਹਿਣ ਲੱਗੇ ਬ੍ਰਹਮ ਰੁੰਦਰਾ ਜਿਹੜੀ ਨਾੜੀ ਹੈ ਨਾ, ਉਸ ਨੂੰ ਫੋੜ ਕੇ, ਜੋਰ ਪਾ ਕੇ ਦਸਵੇਂ ਦੁਆਰ ਨੂੰ ਫੋੜਿਆ ਹੈ, ਭੰਨਿਆ ਹੈ ਦਸਵੇਂ ਦੁਆਰ ਨੂੰ, ਉਹਦੇ ਵਿੱਚੋਂ ਦੀ ਫਿਰ ਪ੍ਰਾਣ ਛੱਡੇ ਹਨ। ਗਮਨੀ ਗੁਰਪੁਰ ਤਨ ਕੋ ਸ਼ੋਰਾ। ਇਸ ਤਰ੍ਹਾਂ ਆਪਣਾ ਸਰੀਰ ਛੱਡ ਕੇ ਸਤਿਕਾਰਯੋਗ ਮਾਤਾ ਜੀ, ਮਾਤਾ ਜੀਤੋ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜਿਹੜੇ ਸਭ ਤੋਂ ਵੱਡੇ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਜੋ ਪਤਨੀ ਲੱਗਦੇ ਨੇ ਅਤੇ ਮਾਤਾਵਾਂ ਦੇ ਨਾਲੋਂ ਸਭ ਤੋਂ ਜਿਹੜੇ ਵੱਡੇ ਨੇ ਮਾਤਾ ਜੀਤੋ ਜੀ, ਜਿਨ੍ਹਾਂ ਨੂੰ ਵਿਆਹੁਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਲਾਹੌਰ ਗੁਰੂ ਕਾ ਵਸਾਇਆ ਹੈ, ਗੁਰੂ ਕਾ ਲਾਹੌਰ। ਸੋ ਉਹ ਮਾਤਾ ਸਾਹਿਬ ਜੀ ਆਪਣੇ ਇਸ ਪੰਜ ਭੌਤਿਕ ਸਰੀਰ ਨੂੰ ਤਿਆਗ ਕੇ ਅੱਜ ਸੱਚਖੰਡ ਨੂੰ ਚਲੇ ਗਏ। ਜਿਹੜਾ ਬਚਨ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਵੀ ਅਸੀਂ ਇਹ ਤਨ ਨਹੀਂ ਰੱਖਣਾ ਹੈ, ਉਹ ਰੱਖਿਆ ਨਹੀਂ, ਛੱਡ ਦਿੱਤਾ ਹੈ। ਸੋ ਇਸ ਤਰ੍ਹਾਂ ਮਾਤਾ ਜੀਤੋ ਜੀਆਂ ਨੇ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਆਪਣਾ ਸਰੀਰ ਛੱਡਿਆ। ਸੋ ਅਗਮਪੁਰਾ ਉਸ ਸਥਾਨ ਦਾ ਨਾਮ ਹੈ ਜਿੱਥੇ ਮਾਤਾ ਜੀਆਂ ਦੀ ਅੰਤਿਮ ਕਿਰਿਆ ਕੀਤੀ ਹੈ ਨਾ, ਸੰਸਕਾਰ ਕੀਤਾ ਗਿਆ ਸਰੀਰ ਦਾ। ਅਗਮਪੁਰਾ ਨਾਮ ਦਾ ਸਥਾਨ ਹੈ ਅਨੰਦਪੁਰ ਸਾਹਿਬ ਦੇ ਅੰਦਰ, ਮਾਤਾ ਜੀਆਂ ਦਾ ਉੱਥੇ ਦਿਉਰਾ ਸਾਹਿਬ ਬਣਿਆ ਹੋਇਆ। ਮਾਤਾ ਸੁੰਦਰ ਕੌਰ ਅਤੇ ਮਾਤਾ ਸਾਹਿਬ ਕੌਰ ਦੇ ਜਿਹੜੇ ਦਿਹੁਰੇ ਨੇ ਉਹ ਦਿੱਲੀ ਵਿੱਚ ਬਣੇ ਨੇ, ਉਹਨਾਂ ਦੋਨਾਂ ਮਾਤਾਵਾਂ ਨੇ ਤਨ ਉੱਥੇ ਛੱਡਿਆ ਹੈ। ਸੋ ਵੱਖਰੇ ਵੱਖਰੇ ਦਿਹੁਰੇ ਨੇ। ਕੁਝ ਲੋਕ ਇਹ ਗੱਲ ਕਹਿੰਦੇ ਨੇ ਵੀ ਮਾਤਾ ਸਾਹਿਬ ਹੈ ਇੱਕੋ ਹੀ ਸਨ, ਪਰ ਉਹਨਾਂ ਦਾ ਨਾਮ ਸਹੁਰੇ ਘਰ ਦਾ ਵੱਖਰਾ ਅਤੇ ਪੇਕੇ ਘਰ ਦਾ ਵੱਖਰਾ। ਕੁਝ ਲੋਕ ਇਹ ਦਲੀਲ ਦਿੰਦੇ ਨੇ, ਵਿਚਾਰ ਦਿੰਦੇ ਨੇ ਵੀ ਮਾਤਾ ਜੀਤੋ ਜੀ ਅਤੇ ਮਾਤਾ ਸੁੰਦਰ ਕੌਰ ਜੀ ਇੱਕੋ ਹੀ ਨੇ, ਵੀ ਉਹਨਾਂ ਦਾ ਇਹ ਪੇਕੇ ਘਰ ਦਾ ਅਤੇ ਸਹੁਰੇ ਘਰ ਦਾ ਨਾਮ ਦਾ ਫਰਕ ਹੈ। ਪਰ ਗੁਰਮੁਖੋ ਜੇ ਇਤਿਹਾਸ ਦੀ ਵਿਚਾਰ ਕਰੀਏ ਤਾਂ ਦਿਉਰੇ ਸਾਹਿਬ ਵੱਖਰੇ ਵੱਖਰੇ ਬਣੇ ਨੇ। ਜੇ ਸਰੀਰ ਇੱਕੋ ਹੀ ਹੋਵੇ, ਨਾ ਭਾਵੇਂ ਦੋ ਹੋਣ, ਤਾਂ ਫਿਰ ਦਿਉਰੇ ਦੋਵਾਂ ਥਾਵਾਂ 'ਤੇ ਨਹੀਂ ਬਣ ਸਕਦੇ। ਇਹ ਅਗਮਪੁਰਾ ਨਾਮ ਦਾ ਸਥਾਨ ਹੈ, ਮਾਤਾ ਜੀਤੋ ਜੀ ਦੀ ਯਾਦ ਵਿੱਚ ਬਣਿਆ ਅਤੇ ਮਾਤਾ ਸੁੰਦਰ ਕੌਰ ਜੀਆਂ ਨੇ ਆਪਣਾ ਤਨ ਦਿੱਲੀ ਵਿਖੇ ਛੱਡਿਆ ਹੈ। ਸੋ ਸਾਰਿਆਂ ਮਾਤਾਵਾਂ ਤੋਂ ਇਹ ਵੱਡੇ ਸਨ ਮਾਤਾ ਜੀਤੋ ਜੀ। ਸਭ ਤੋਂ ਪਹਿਲਾਂ ਵਿਆਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹਨਾਂ ਦੇ ਨਾਲ ਹੀ ਹੋਇਆ ਹੈ। ਉਹ ਅੱਜ ਆਪਣਾ ਇਹ ਪੰਜ ਭੌਤਿਕ ਸਰੀਰ ਛੱਡ ਕੇ ਇਸ ਸੰਸਾਰ ਤੋਂ ਜਿਹੜੇ ਹਨ, ਫਾਨੀ ਸੰਸਾਰ ਤੋਂ ਵਿਦਾ ਹੋਏ ਹਨ। ਦੇਖਤ ਦਾਸੀ ਦੌਰਤ ਗਈ। ਜਦੋਂ ਮਾਤਾ ਜੀ ਨੇ ਸਰੀਰ ਛੱਡਿਆ ਨਾ, ਬੜਾ ਸੌਖਾ, ਬੜਾ ਸੁਖੈਨ। ਗੁਰਮੁਖੋ ਜਿਹੜੇ ਨਾਮ ਦੇ ਅਭਿਆਸੀ ਹੁੰਦੇ ਨੇ ਨਾ, ਸਿਮਰਨ ਕਰਨ ਵਾਲੇ, ਉਹਨਾਂ ਦਾ ਸਰੀਰ ਛੱਡਣਾ ਕੋਈ ਔਖਾ ਨਹੀਂ ਹੁੰਦਾ। ਇਤਿਹਾਸ ਵਿੱਚ ਆਪਾਂ ਬਚਨ ਪੜ੍ਹਦੇ ਹਾਂ, ਬਾਬਾ ਮੋਹਨ ਜੀਆਂ ਨੂੰ ਬਾਬਾ ਅਟਲ ਰਾਏ ਨੇ ਜਿਉਂਦਾ ਕਰ ਦਿੱਤਾ ਅਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਆਖਿਆ ਸੀ ਇਹ ਗਲਤ ਕੀਤਾ ਹੈ, ਤੁਸੀਂ ਕੁਦਰਤ ਕਰਤੇ ਦੀ ਕੁਦਰਤ ਵਿੱਚ ਤੁਸੀਂ ਦਖਲ ਅੰਦਾਜ਼ੀ ਕੀਤੀ ਹੈ। ਅਤੇ ਉਸ ਵੇਲੇ ਬਾਬਾ ਅਟਲ ਰਾਏ ਜੀ ਜਪਜੀ ਸਾਹਿਬ ਦਾ ਪਾਠ ਕਰਕੇ ਆਪਣਾ ਸਰੀਰ ਆਪੇ ਹੀ ਛੱਡ ਗਏ। ਨਾਮ ਦੇ ਅਭਿਆਸੀਆਂ ਨੂੰ ਸਰੀਰ ਛੱਡਣਾ ਕੋਈ ਔਖਾ ਨਹੀਂ ਲੱਗਦਾ।
ਧੰਨ ਬਾਬਾ ਗੁਰਦਿੱਤਾ ਜੀਆਂ ਨੇ ਕਿਸੇ ਦੀ ਮਰੀ ਹੋਈ ਗਾਂ ਜਿਉਂਦੀ ਕਰ ਦਿੱਤੇ। ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ ਤੁਸੀਂ ਇਸ ਤਰ੍ਹਾਂ ਨਹੀਂ ਸੀ ਕਰਨਾ, ਕਰਤੇ ਦੀ ਮਰਜ਼ੀ ਹੈ, ਅਕਾਲ ਪੁਰਖ ਦੇ ਭਾਣੇ ਵਿੱਚ ਰਹੀਦਾ, ਇਹ ਠੀਕ ਨਹੀਂ ਕੀਤਾ ਪੁੱਤਰ ਜੀ, ਜਾਂ ਹੁਣ ਤੁਸੀਂ ਰਹੋਗੇ ਜਾਂ ਫਿਰ ਅਸੀਂ ਸਰੀਰ ਛੱਡਦੇ ਹਾਂ। ਕਹਿਣ ਲੱਗੇ ਤੁਸੀਂ ਨਾ ਛੱਡੋ ਜੀ, ਅਸੀਂ ਛੱਡਦੇ ਹਾਂ। ਅੱਜ ਤੁਸੀਂ ਜਾਂਦੇ ਹੋ ਬਾਬਾ ਗੁਰਦਿੱਤਾ ਸਾਹਿਬ ਦੇ ਸਥਾਨ 'ਤੇ ਮੱਥਾ ਟੇਕਣ ਵਾਸਤੇ ਕੀਰਤਪੁਰ ਸਾਹਿਬ ਦੀ ਧਰਤੀ 'ਤੇ। ਉੱਥੇ ਨਿੰਮ ਦਾ ਰੁੱਖ ਹੈ ਨਾ ਜਿੱਥੇ ਆਪਾਂ ਮੱਥਾ ਟੇਕਦੇ ਹਾਂ, ਉਹ ਨਿੰਮ ਦਾ ਰੁੱਖ ਉੱਥੇ ਐਵੇਂ ਨਹੀਂ ਉੱਗਿਆ ਹੋਇਆ, ਉਹਦਾ ਕਾਰਨ ਹੈ ਬਾਬਾ ਗੁਰਦਿੱਤਾ ਜੀਆਂ ਦੇ ਹੱਥ ਵਿੱਚ ਇੱਕ ਨਿੰਮ ਦੀ ਸੋਟੀ ਫੜੀ ਹੋਈ ਸੀ। ਜਦੋਂ ਸਰੀਰ ਛੱਡਿਆ ਉਹ ਸੋਟੀ ਗੱਢ ਦਿੱਤੀ ਉੱਥੇ ਲਿਜਾ ਕੇ ਉਹਨਾਂ ਨੇ, ਉੱਥੇ ਸੋਟੀ ਗੱਢ ਕੇ ਆਪਣਾ ਸਰੀਰ ਉੱਥੇ ਉਹਨਾਂ ਨੇ ਛੱਡਿਆ, ਉਹ ਸੋਟੀ ਤੋਂ ਰੁੱਖ ਪੈਦਾ ਹੋ ਗਿਆ ਨਿੰਮ ਦਾ। ਅੱਜ ਵੀ ਉਹ ਨਿੰਮ ਦਾ ਰੁੱਖ ਸ਼ੋਭਾ ਪਾ ਰਿਹਾ ਉਸ ਸਥਾਨ 'ਤੇ। ਗੁਰਮੁਖ ਜਿਹੜੇ ਨੇ, ਗੁਰਮੁਖ ਆਵੇ ਜਾਏ ਨਿਸੰਕ, ਗੁਰਮੁਖਾਂ ਦਾ ਸਰੀਰ ਛੱਡਣਾ, ਨਾਮ ਦਾ ਨਾਮ ਜਪਣ ਵਾਲਿਆਂ ਦਾ ਸਰੀਰ ਛੱਡਣਾ ਬੜਾ ਸੌਖਾ ਹੈ, ਜਦੋਂ ਮਰਜ਼ੀ ਚਾਹੁਣ ਸਰੀਰ ਛੱਡ ਦਿੰਦਾ। ਇਸੇ ਤਰ੍ਹਾਂ ਮਾਤਾ ਸਾਹਿਬ ਮਾਤਾ ਜੀਤੋ ਜੀਆਂ ਨੇ ਆਪਣਾ ਇਹ ਸਰੀਰ ਨੂੰ ਤਿਆਗਿਆ ਹੈ। ਮਾਤਾ ਗੁਜ਼ਰੀ ਕੌ ਸੁਧ ਦੇਈ, ਜਿਹੜੇ ਦਾਸ ਸੇਵਕ ਸਨ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮਾਤਾ ਜੀ ਭਾਣਾ ਵਰਤਾ ਗਏ ਨੇ, ਵੀ ਸਰੀਰ ਛੱਡ ਗਿਆ ਸੱਚਖੰਡ ਚਲੇ ਗਏ, ਜਿਹੜੇ ਦਾਸ ਦਾਸੀਆਂ ਸੇਵਾਦਾਰ ਭੱਜ ਕੇ ਜਾ ਕੇ ਪਹਿਲਾਂ ਮਾਤਾ ਗੁਜਰੀ ਜੀ ਨੂੰ ਦੱਸਿਆ ਵੀ ਮਾਤਾ ਜੀ, ਸੋ ਇਸ ਤਰ੍ਹਾਂ ਮਾਤਾ ਜੀਤੋ ਜੀ ਆਪਣਾ ਸਰੀਰ ਛੱਡ ਗਏ ਨੇ, ਜਾ ਕੇ ਦੱਸਿਆ ਹੈ। ਸੁਣਤ ਅਚੰਭੇ ਹੋਏ ਕਰ ਆਈ, ਉਸ ਵੇਲੇ ਮਾਤਾ ਗੁਜਰੀ ਜੀ ਬੜੇ ਹੈਰਾਨ ਹੋਏ, ਵੀ ਹੁਣੇ ਹੈਰਾਨਗੀ ਹੁੰਦੀ ਨਾ ਕੋਈ ਵਿਅਕਤੀ ਬਿਮਾਰ ਹੋਵੇ ਅਤੇ ਉਹ ਸਰੀਰ ਛੱਡ ਜਾਵੇ ਤਾਂ ਸਾਨੂੰ ਪਤਾ ਹੁੰਦਾ ਵੀ ਇਹਨੇ ਸਰੀਰ ਛੱਡਣਾ ਹੀ ਹੈ। ਇੱਕ ਬੰਦਾ ਚੰਗਾ ਭਲਾ ਸਾਡੇ ਵੀ ਤੁਰਿਆ ਫਿਰੇ ਤੰਦਰੁਸਤ ਹੋਵੇ, ਉਹ ਸਰੀਰ ਛੱਡ ਜਾਵੇ ਫਿਰ ਹੈਰਾਨਗੀ ਹੁੰਦੀ ਹੈ। ਮਾਤਾ ਗੁਜਰੀ ਜੀ ਹੈਰਾਨ ਹੋ ਗਏ ਵੀ ਸਵੇਰੇ ਤਾਂ ਚੰਗੇ ਭਲੇ ਗੱਲਾਂ ਬਾਤਾਂ ਕਰਦੇ ਸੀ, ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੱਥਾ ਟੇਕਣ ਗਿਆ, ਇੰਨੀ ਛੇਤੀ ਸਰੀਰ ਛੱਡਿਆ, ਕਾਰਨ ਕੀ ਹੋ ਸਕਦਾ? ਮਾਤਾ ਗੁਜਰੀ ਜੀ ਬੜੇ ਹੈਰਾਨ ਹੋਏ ਹਨ। ਦੇਖ ਨੁਖਾ ਗਤ ਕੋ ਵਿਖਲਾਈ, ਉਸ ਵੇਲੇ ਆਪਣੀ ਨਹੁੰ ਦੀ ਇਹ ਗਤ ਵੇਖ ਕੇ ਵੀ ਸਾਡੀ ਨਹੁੰ ਨੇ ਸਰੀਰ ਛੱਡ ਦਿੱਤਾ ਹੈ, ਮਾਤਾ ਜੀ ਬੜੇ ਉਸ ਵੇਲੇ ਵਿਆਕੁਲ ਹੋਏ ਹਨ। ਪੁੰਨ ਸੁਣ ਸੁਣ ਸੁੰਦਰੀ ਅਤੇ ਆਲੇ, ਫਿਰ ਮਾਤਾ ਸੁੰਦਰੀ ਜੀਆਂ ਨੂੰ ਸੁਨੇਹਾ ਭੇਜਿਆ ਗਿਆ, ਮਾਤਾ ਸੁੰਦਰ ਕੌਰ ਜੀਆਂ ਨੂੰ, ਉਹਨਾਂ ਨੂੰ ਵੀ ਦੱਸਿਆ ਗਿਆ ਵੀ ਵੱਡੇ ਮਾਤਾ ਜੀ ਮਾਤਾ ਜੀਤੋ ਜੀ ਸਰੀਰ ਛੱਡ ਗਏ, ਜਦੋਂ ਉਹਨਾਂ ਨੂੰ ਪਤਾ ਲੱਗਾ ਹੈ ਉਹ ਵੀ ਛੇਤੀ ਨਾਲ ਦੌੜ ਕੇ ਆਏ ਹਨ। ਮਿਲੀ ਆਏ ਕਿ ਰੋਦਨ ਨਾਦ, ਹੁਣ ਗੁਰਮੁਖੋ ਭਾਵੇਂ ਸਰੀਰ ਨਸ਼ਵਰ ਨੇ, ਨਾਸਵੰਤ ਨੇ, ਦੁਨੀਆਂ ਤੋਂ ਜਾਣਾ ਹੀ ਹੈ, ਪਰ ਫਿਰ ਵੀ ਚੰਗਿਆਂ ਨੂੰ ਹਰੇਕ ਹੀ ਯਾਦ ਕਰਦਾ ਹੈ, ਮਾਤਾ ਸੁੰਦਰ ਕੌਰ ਜੀ। ਸੋ ਮਾਤਾ ਜੀਤੋ ਜੀਆਂ ਦੇ ਸਰੀਰ ਛੱਡ ਜਾਣ ਕਰਕੇ ਮਨ ਦੇ ਵਿੱਚ ਬੜਾ ਵੈਰਾਗ ਕਰਦੇ ਹਨ। ਸਤਿਗੁਰ ਪਠ ਦਾਸ ਹਟਾਈ, ਉਸ ਵੇਲੇ ਸਤਿਗੁਰਾਂ ਦੇ ਕੋਲ ਸੁਨੇਹਾ ਭੇਜਿਆ ਗਿਆ, ਮਹਾਰਾਜ ਜੀ ਆਓ ਘਰੇ, ਵੀ ਘਰੇ ਇਹ ਭਾਣਾ ਵਾਪਰ ਗਿਆ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਉਸ ਵੇਲੇ ਆਪ ਆਏ ਘਰ ਦੇ ਵਿੱਚ ਚੱਲ ਕੇ, ਜਿਹੜੇ ਜੀਵ ਵੈਰਾਗ ਕਰਦੇ ਪਏ ਸਤਿਗੁਰਾਂ ਨੇ ਵੈਰਾਗ ਕਰਨ ਤੋਂ ਹਟਾਇਆ ਸਾਰਿਆਂ, ਨਾ ਭਾਈ ਵੈਰਾਗ ਨਹੀਂ ਕਰੀਦਾ ਹੈ, ਭਾਣਾ ਮੰਨੀਦਾ ਹੈ, ਸਾਰਿਆਂ ਨੂੰ ਵੈਰਾਗ ਕਰਨ ਤੋਂ ਹਟਾਇਆ ਹੈ। ਕਰੋ ਦਾਹੋ ਇਹ ਸੁਰਗ ਸਿਧਾਈ, ਮਹਾਰਾਜ ਕਹਿਣ ਲੱਗੇ ਚਲੋ ਭਾਈ ਸੰਸਕਾਰ ਦੀ ਤਿਆਰੀ ਕਰੋ, ਇਹ ਸੱਚਖੰਡ ਚਲੇ ਗਏ ਨੇ, ਮ੍ਰਿਤਕ ਸਰੀਰ ਨੂੰ ਰੋਈਦਾ ਨਹੀਂ ਹੈ, ਇਸ ਕਰਕੇ ਇਹਨਾਂ ਦੇ ਹੁਣ ਅੰਤਿਮ ਕਿਰਿਆ ਕਰਨ ਦੀ ਤਿਆਰੀ ਕਰੋ। ਸੁਣ ਆਏ ਤਿਆਰੀ ਕਰਵਾਏ, ਸਤਿਗੁਰਾਂ ਦੀ ਆਗਿਆ ਲੈ ਕੇ ਉਸ ਵੇਲੇ ਫਿਰ ਸੰਸਕਾਰ ਦੀ ਤਿਆਰੀ ਕੀਤੀ ਹੈ। ਇਸ਼ਨਾਨ ਪਟ ਨਵ ਪਹਿਰਾਏ, ਅਤੇ ਉਸ ਵੇਲੇ ਫਿਰ ਬਾਕੀ ਬੀਬੀਆਂ ਨੇ, ਮਾਤਾ ਸੁੰਦਰ ਕੌਰ ਜੀ, ਮਾਤਾ ਗੁਜਰੀ ਜੀ, ਮਾਤਾ ਸਾਹਿਬ ਕੌਰ ਜੀ, ਹੋਰ ਜਿਹੜੀਆਂ ਸੇਵਾਦਾਰ ਬੀਬੀਆਂ ਸੰਗਤ ਵਿੱਚੋਂ ਆਈਆਂ, ਸਾਰਿਆਂ ਨੇ ਮਿਲ ਕੇ ਫਿਰ ਮਾਤਾ ਜੀਤੋ ਜੀ ਦਾ ਇਸ਼ਨਾਨ ਕਰਵਾਇਆ, ਸੋਹਣੇ ਸੁੰਦਰ ਬਸਤਰ ਜਿਹੜੇ ਪਹਿਨਾਏ ਹਨ। ਸਾਹਿਬਜ਼ਾਦੇ ਚਾਰੋਂ ਸਾਥ, ਇੰਨੇ ਚਿਰ ਨੂੰ ਚਾਰੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੁਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹਨਾਂ ਨੂੰ ਪਤਾ ਲੱਗਾ ਕਿ ਵੱਡੇ ਮਾਤਾ ਜੀ ਸਰੀਰ ਛੱਡ ਕੇ ਚਲੇ ਗਏ, ਸਾਰੇ ਚਾਰੇ ਸਾਹਿਬਜ਼ਾਦੇ ਆ ਗਏ, ਉਹ ਵੀ ਨਾਲ ਆ ਕੇ ਸੇਵਾ ਵਿੱਚ ਲੱਗੇ। ਕਰੇ ਵਿਮਾਨ ਉਠਾਏ ਸਹਾਥ, ਉਸ ਵੇਲੇ ਵਿਮਾਨ ਤਿਆਰ ਕੀਤਾ ਗਿਆ ਇਹ ਸਰੀਰ ਨੂੰ ਚੁੱਕ ਕੇ ਲੈ ਕੇ ਜਾਣਾ ਜਿੱਥੇ ਸੰਸਕਾਰ ਕਰਨਾ ਹੈ, ਸੋਹਣਾ ਵਿਮਾਨ ਤਿਆਰ ਕੀਤਾ ਹੈ। ਵਿਮਾਨ ਨੂੰ ਫਿਰ ਸਾਹਿਬਜ਼ਾਦਿਆਂ ਨੇ ਆਪਣੇ ਆਪਣੇ ਹੱਥ ਜਿਹੜੇ ਨੇ ਉਹ ਲਾਏ, ਸੇਵਾਦਾਰ ਸਿੱਖ ਵੀ ਲੱਗੇ ਨੇ, ਸਾਰਿਆਂ ਨੇ ਫਿਰ ਉਸ ਸਰੀਰ ਨੂੰ ਵਿਮਾਨ ਦੇ ਉੱਪਰ ਬਿਰਾਜਮਾਨ ਕਰਕੇ ਅਤੇ ਫਿਰ ਮੋਢਿਆਂ ਦੇ ਉੱਪਰ ਮੋਢਾ ਦੇ ਕੇ ਕਾਨੀ ਬਣ ਕੇ ਉਸ ਵੇਲੇ ਜਿੱਥੇ ਸੰਸਕਾਰ ਕਰਨਾ ਉੱਥੇ ਲੈ ਕੇ ਚੱਲੇ ਹਨ। ਆਦਿ ਖਾਲਸਾ ਲੋਕ ਕਨੇਰੇ, ਮਹਾਰਾਜ ਦਾ ਖਾਲਸਾ ਪੰਥ ਵੀ ਨਾਲ ਹੈ, ਸੰਗਤਾਂ ਜਿਹੜੀਆਂ ਆਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ ਆਈਆਂ ਉਹ ਵੀ ਬਹੁਤੀਆਂ ਨਾਲ ਹਨ। ਕਮਨੇ ਸੰਗ ਵਹਿਰ ਤਿਸ ਵੇਲੇ, ਸਤਿਗੁਰੂ ਪਾਤਸ਼ਾਹ ਜੀ ਇਸ ਤਰ੍ਹਾਂ ਫਿਰ ਨਾਲ ਆਪ ਚੱਲੇ ਨੇ,
माता जीतू जिया का मृतक शरीर इस तरह चुक के ते फिर सतगुरु पातशाह संगतां दे नाल जा रहे हैं। नाम अगमपुरा जिस स्थान सो गुरमुखो जिस स्थान नू अज अगमपुरा कहा जाता है, अगमपुरा जां अगमपुरा नाम है उस स्थान दा जिथे माता जीतो जिया का अंतम संस्कार किया गया। सो संस्कार करन वाली जगह ते उस वेले पहुंचे हन, पहला पहुंचे गुरु बखाना ते सतगुरु पातशाह जी संगतां दे समेत उत्थे पहुंचे ते सतगुरु फिर कहन लगे हन, गावत शब्द रबाबी। महाराज जीआं ने रागी सिंघां नूं आख्या भाई शब्द पढ़ो, किसे ने रोना वरलाप नहीं करना है, गुरमत विच मनाई है, गुरबाणी दे शब्दां दा कीर्तन करो, गुरबाणी सुणांगे भला होवेगा, समला समा सफला होवेगा। सतगुरां दा हुक्म लै के रबाबी सिंह कीर्तन करदे हन, सिमरै नाम सिख बड भागे, वड्डियां भागां वाले गुरु के सिख नाम नूं सिमरदे पै, नाम जपदे पै हन। गन चंदन की चिखा बनाई, इस तरह कहन लगे भी सोहनी चंदन दी चिखा बनाई है, सुतने कह कर अगन लगाई। उस वेले वड्डे सपुत्र धन बाबा अजीत सिंह जिया ने हथ विच चंडा लै के अपनी माता जी का संस्कार करन वास्ते उस वेले चिखा नूं अग दिखाई है, भाव के चिखा नूं उस वेले अग्नि दे हवाले कीता है। तिल जव कृत पाए समुदाय, उस वेले समगरी जिहड़ी है देसी घिओ वगैरा होर भी चिखा दे उपर पौना कीता है। करी परिक्रमा फिर चौंका है, उस वेले बाबा अजीत सिंह दियां ने अपनी माता जी दियां परिक्रमा कीतियां हन। अवलोकी जब अध कजरी, ते उस वेले फिर नमस्कार कीती है, कीर्तन सोले दा पाठ कीता, ये सारी क्रिया सतगुरु आप उस वेले करवा रहे हन। तवै आए गुर सिमरत पुर सबै, उस वेले कहन लगे आए गुर सिमरत पुर सबै, उत्थे बैठ के कीर्तन सोले दा पाठ करके अरदास बेनती करके फिर सतगुरु सारियां संगतां नूं नाल लै के वापस आनंदपुर साहब आ गए हन। श्री कलगी धर के ढिग वैसे, सतगुरु गुरु गोबिंद सिंह महाराज दे कोल सारियां संगतां बैठ गईयां। जो भी क्रिया है उस वेले खालसा पंथ दी जां गुरु घर दी माता जीतो जिया दे शरीर छड़न तो बाद विच वो सारी क्रिया कीती है, क्रिया करन तो बाद विच फिर चलियो प्रसंग तजो तन जैसे, उस वेले प्रसंग चल पिया, सारे जने आनंदपुर साहब आ गए ना वापस, संगतां बैठ गईयां, सारे हैरान ने भी माता जी हुणे ते चंगे भले चले फिरदे सन, तुरे फिरदे, एडी छेती शरीर छड गया, कारण की है। उस वेले प्रसंग चल पिया, गलबात चल पी भी माता जी ने शरीर किवें छड्या है। इक तह परसराम बैरागी, कहन लगे भी उसे परसराम नाम दा एक बैरागी सी, साधु दा नाम है परसराम, वह भी उत्थे बैठा है। सुन कै जोग बात अनुरागी, उन्हूं किसे ने दस्या भी माता जी ने दसवें द्वार दे विच सुवास चढ़ाए ने ते ब्रह्म रुद्रा नाम की नाड़ी नूं फोड़िया ते सचखंड नूं गए ने। ये बचन सुन के तो परसराम दे मन विच बड़ा वैराग भी और प्रेम भी है, क्योंकि ये भी योग साधना करता, हुण व्यक्ति जिहड़ा काम करे उन्हूं हुंदा भी इहदे विच मैनूं जानकारी होर वधे ते मैं भी इसे तरह ही शरीर छड्डा। इहदे मन विच विचार आई है भी सतगुरां कोलों होर पुछ लवां भी महाराज दसवें द्वार विच किवें सुवास चाढ़ी दे और किवें शरीर छड्डी दा है। इस तरह की मन में इच्छा लैके ब्रह्म रंदर को फोर सिधारी, इसने सुनिया भी माता जीतो जी अपने सुवास दसवें द्वार दे विच चढ़ा के ब्रह्म रुद्रा नाम की नाड़ी नू फोड़ के ते सचखंड नू गए हन। विस्मन भूजन हेतु चारी, उस वेले बड़ा हैरान होके जिहड़ा परसराम नाम का साधु है महाराज नू पुछदा है, जिम्बट भागन को उपदेसा, महाराज साहब जी कृपा करो जिवें वड्डियां भागां वाले सत्कारयोग माता जीतो जिया नूं आप जिया ने उपदेश दे के भला कीता है, कृपा करो मुझ कही है तैसा, महाराज मेरे ते कृपा करो ते मैनूं उसे तरह उपदेश देना करो, थोड़े दिवसन मैं सिद्ध होवा। सतगुरु पातशाह जी माता जी ने थोड़े समय में बड़ी वड्डी प्राप्ति कर ली है ते परसराम साधु भी चाहुंदा है कि महाराज मैनू भी तरीका दसन ते मैं भी थोड़े समय में ऐसी प्राप्ति करां। विदत देहे त्यागन महजोबा, विदत देहे प्रगट ही है भी इस तरह शरीर छड़ना बड़ा सौखा है। रेवान मैं शरण तुहारी, सतगुरु मैं आप जी दी शरण में आके प्राप्त होया हां, उपदेशो लख कर अधिकारी, महाराज मैनू अधिकारी जान के योग जान के उपदेश दियो कि मैं किस तरह इस नूं प्राप्त करना करां। भयो दीन कलगी धर जन, उस वेले सतगुरु पातशाह ने वेख्या भी ये बड़ा अधीन होया, बड़ा गरीबी विच आके निम्रता विच आके ऐसे वचन करता है। जिस ही बिद को जोग बखाना, जिस तरह महाराज जिया ने माता जीतो जी नूं उपदेश दिता सी ना
ਉਸੇ ਤਰ੍ਹਾਂ ਹੀ ਸਤਿਗੁਰਾਂ ਨੇ ਇਹ ਸਾਧੂ ਨੂੰ ਪਰਸ਼ੁਰਾਮ ਨੂੰ ਉਪਦੇਸ਼ ਦਿੱਤਾ ਹੈ। ਸਭ ਵਿਧ ਤੇ ਸਮਝਾਵਨ ਸਤਿਗੁਰਾਂ ਨੇ ਸਾਰੀਆਂ ਗੱਲਾਂ ਸਮਝਾ ਦਿੱਤੀਆਂ ਵੀ ਭਾਈ ਇਸ ਤਰੀਕੇ ਦੇ ਨਾਲ ਇਸ ਦਾਤ ਨੂੰ ਪ੍ਰਾਪਤ ਕਰੀਦਾ ਹੈ। ਜਥਾ ਯੋਗ ਤਿੰਨ ਸਾਧਨ ਧਰਿਓ ਤੇ ਕਹਿਣ ਲੱਗੇ ਵੀ ਜਥਾ ਯੋਗ, ਫਿਰ ਇਸ ਸਾਧੂ ਨੇ ਜਿਸ ਤਰ੍ਹਾਂ ਮਹਾਰਾਜ ਨੇ ਸਾਧਨ ਦੱਸੇ ਸਨ ਉਹ ਸਾਰੇ ਸਾਧਨ ਕੀਤੇ ਹਨ। ਸਤ ਗਤ ਕੋ ਪ੍ਰਾਪਤ ਸੋ ਭਇਓ, ਕਹਿਣ ਲੱਗੇ ਵੀ ਇਹ ਜਿਹੜਾ ਸਾਧੂ ਹੈ ਨਾ ਇਹ ਵੀ ਉਸੇ ਗਤੀ ਨੂੰ, ਜਿਵੇਂ ਮਾਤਾ ਜੀਤੋ ਜੀਆਂ ਨੇ ਦਾਤ ਪ੍ਰਾਪਤ ਕੀਤੀ ਹੈ, ਸਾਧੂ ਨੇ ਉਪਦੇਸ਼ ਲੈ ਕੇ ਅਤੇ ਕਹਿੰਦੇ ਇਸਨੇ ਵੀ ਇਹ ਦਾਤ ਪ੍ਰਾਪਤ ਕਰ ਲਈ, ਇਹ ਵੀ ਆਪਣਾ ਸਰੀਰ ਛੱਡ ਕੇ ਸੱਚਖੰਡ ਨੂੰ ਪਹੁੰਚਿਆ ਹੈ। ਯੋਗ ਸਾਧ ਰੱਬ ਭੇਦਤ ਗਏ, ਸੋ ਕਹਿਣ ਲੱਗੇ ਵੀ ਇਸ ਤਰ੍ਹਾਂ ਯੋਗ ਨੂੰ ਸਾਧ ਕੇ ਅਤੇ ਇਸਨੇ ਆਪਣੇ ਪੰਜ ਭੌਤਿਕ ਸਰੀਰ ਨੂੰ ਛੱਡਿਆ ਹੈ। ਆਖਤ ਰਾਮ ਕੋਇਰ ਕਥ ਭਾਈ, ਤੇ ਭਾਈ ਰਾਮ ਕੋਇਰ ਜੀ ਇਹ ਬਚਨ ਕਰਦੇ ਪਏ, ਭਾਈ ਰਾਮ ਕੋਇਰ ਜੀ ਬਾਬਾ ਬੁੱਢਾ ਸਾਹਿਬ ਦੀ ਕੁੱਲ ਵਿੱਚੋਂ ਖਾਨਦਾਨ ਵਿੱਚੋਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਉਮਰਾਂ ਵਿੱਚ 3 ਸਾਲ ਛੋਟੇ ਨੇ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਹੀ ਰਹਿੰਦੇ, ਹਰ ਵੇਲੇ ਬਚਨ ਬਲਾਸ ਸੁਣਦੇ। ਭਾਈ ਰਾਮ ਕੋਇਰ ਜੀ ਇਹ ਕਥਾ ਸੁਣਾਉਂਦੇ ਪਏ, ਕਹਿਣ ਲੱਗੇ ਵੀ ਮੈਂ ਵੇਖਿਆ ਵੀ ਮਾਤਾ ਜੀਤੋ ਜੀ ਵੀ ਐਸੀ ਦਾਤ ਲੈ ਕੇ ਅਤੇ ਸਰੀਰ ਛੱਡ ਗਏ, ਸੱਚਖੰਡ ਚਲੇ ਗਏ। ਇਹ ਪਰਸ਼ੁਰਾਮ ਨਾਮ ਦਾ ਸਾਧੂ ਆਇਆ, ਇਹਨੇ ਵੀ ਮਹਾਰਾਜ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਮੇਰੇ 'ਤੇ ਵੀ ਕਿਰਪਾ ਕਰੋ, ਮੈਂ ਵੀ ਇਸ ਤਰ੍ਹਾਂ ਸਰੀਰ ਛੱਡ ਕੇ ਸੱਚਖੰਡ ਨੂੰ ਜਾਵਾਂ। ਅਤੇ ਇਹ ਪਰਸ਼ੁਰਾਮ ਸਾਧੂ ਨੇ ਵੀ ਦਾਤ ਲਈ ਹੈ, ਉਹ ਵੀ ਸਰੀਰ ਛੱਡ ਕੇ ਸੱਚਖੰਡ ਨੂੰ ਚਲੇ ਗਿਆ। ਭਾਈ ਰਾਮ ਕੋਇਰ ਜੀ ਕਹਿੰਦੇ ਮੇਰੇ ਮਨ ਵਿੱਚ ਵੀ ਗੱਲ ਆਈ ਕਿ ਮੈਂ ਵੀ ਸਤਿਗੁਰਾਂ ਕੋਲੋਂ ਪੁੱਛਾਂ ਵੀ ਮਹਾਰਾਜ ਆ ਦਾਤ ਮੈਨੂੰ ਵੀ ਦਿਓ ਵੀ ਮੈਂ ਵੀ ਇਸੇ ਤਰ੍ਹਾਂ ਪ੍ਰਾਪਤ ਹੋਵਾਂ। ਭਾਈ ਰਾਮ ਕੋਇਰ ਜੀ ਕਹਿੰਦੇ ਵੀ ਮੈਂ ਸਤਿਗੁਰਾਂ ਦੇ ਕੋਲ ਬੈਠਾ, ਉਸ ਵੇਲੇ ਮੇਰੇ ਮਨ ਵਿੱਚ ਇਹ ਵਿਚਾਰ ਆਈ ਹੈ। ਸੁਣੋ ਖਾਲਸਾ ਹਿੱਤ ਚਿੱਤ ਲਾਈ, ਕਹਿਣ ਲੱਗੇ ਖਾਲਸਾ ਜੀ ਕਥਾ ਸੁਣੋ, ਚਿੱਤ ਲਾ ਕੇ ਮੈਂ ਤੁਹਾਨੂੰ ਆਪਣੀ ਜਿਹੜੀ ਮੇਰੇ ਨਾਲ ਹੱਡ ਬੀਤੀ ਹੈ ਨਾ, ਜੋ ਮੇਰੇ ਨਾਲ ਹੋਈ ਹੈ, ਮੈਂ ਤੁਹਾਨੂੰ ਉਹ ਦੱਸਦਾ ਹਾਂ। ਤੁਸੀਂ ਧਿਆਨ ਦੇ ਨਾਲ ਮੇਰੀ ਆਤਮਿਕ ਜੀਵਨ ਦੀ ਜਿਹੜੀ ਕਥਾ ਹੈ, ਮੇਰੀ ਜਿਹੜੀ ਕਥਾ ਹੈ ਸਵੈ ਜੀਵਨੀ, ਉਹ ਮੈਂ ਤੁਹਾਨੂੰ ਦੱਸਦਾ ਹਾਂ। ਮੈਂ ਭੀ ਸੋ ਬਿਦ ਬੂਜਨ ਕੀ, ਮੈਂ ਸਤਿਗੁਰਾਂ ਦੇ ਅੱਗੇ ਹੱਥ ਜੋੜੇ, ਮਹਾਰਾਜ ਮੈਂ ਤੁਹਾਡਾ ਸਿੱਖ ਹਾਂ, ਮੇਰੇ 'ਤੇ ਕਿਰਪਾ ਕਰੋ। ਮਾਤਾ ਜੀਤੋ ਜੀਆਂ ਨੂੰ ਤੁਸੀਂ ਉਪਦੇਸ਼ ਦੇ ਕੇ ਸੱਚਖੰਡ ਤੋਰਿਆ ਹੈ, ਪਰਸ਼ੁਰਾਮ ਸਾਧੂ ਆਇਆ, ਉਹਨੂੰ ਵੀ ਤੁਸੀਂ ਤਰੀਕਾ ਦੱਸਿਆ ਵੀ ਕਿਵੇਂ ਜੋ ਕਮਾਈ ਦਾ 10ਵੇਂ ਦੁਆਰ ਵਿੱਚ ਕਿਵੇਂ ਸਵਾਸ ਚੜ੍ਹਾਈ ਦੇ, ਕਿਵੇਂ ਉਸ ਨਾੜੀ ਨੂੰ ਫੋੜੀਦਾ ਅਤੇ ਕਿਵੇਂ ਸੱਚਖੰਡ ਨੂੰ ਜਾਈਦਾ। ਮਹਾਰਾਜ ਮੈਂ ਤੁਹਾਡਾ ਸਿੱਖ ਹਾਂ, ਮੈਨੂੰ ਵੀ ਉਹੀ ਉਪਦੇਸ਼ ਦਿਓ, ਮੈਂ ਵੀ ਇਹੋ ਕੁਝ ਹੀ ਕਰਨਾ ਚਾਹੁੰਦਾ, ਮੈਨੂੰ ਵੀ ਇਸ ਤਰ੍ਹਾਂ ਪ੍ਰਾਪਤੀ ਹੋਵੇ, ਮੈਂ ਸਤਿਗੁਰਾਂ ਨੂੰ ਬੇਨਤੀ ਕੀਤੀ ਹੈ। ਪਰਸ਼ੁਰਾਮ ਸੋ ਜੋ ਕਹਿ ਦੀਨੀ, ਮਹਾਰਾਜ ਜਿਸ ਤਰ੍ਹਾਂ ਤੁਸੀਂ ਪਰਸ਼ੁਰਾਮ ਨੂੰ ਸਮਝਾਇਆ ਸਾਧੂ ਨੂੰ, ਮੈਨੂੰ ਵੀ ਇਸੇ ਤਰ੍ਹਾਂ ਹੀ ਆਪ ਜੀ ਸਮਝਾਉਣਾ ਕਰੋ। ਸੁਣ ਕਰ ਕਲਗੀ ਧਰ ਮੁਸਕਾਏ, ਭਾਈ ਰਾਮ ਕੋਇਰ ਜੀ ਕਹਿੰਦੇ ਮਹਾਰਾਜ ਮੇਰੇ ਕੋਲੋਂ ਸੁਣ ਕੇ ਹੱਸਣ ਲੱਗ ਪਏ, ਕਹਿਣ ਲੱਗੇ ਭਾਈ ਰਾਮ ਕੋਇਰ ਕੀ ਸਾਰਿਆਂ ਨੇ ਹੁਣ ਇਹੋ ਕੰਮ ਹੀ ਕਰਨਾ, ਪਹਿਲਾਂ ਮਾਤਾ ਜੀਤੋ ਜੀ ਸਰੀਰ ਛੱਡ ਗਏ ਸੱਚਖੰਡ ਚਲੇ ਗਏ, ਫਿਰ ਉਹ ਸਾਧੂ ਆ ਗਿਆ ਪਰਸ਼ੁਰਾਮ, ਕਹਿੰਦਾ ਮਹਾਰਾਜ ਮੈਨੂੰ ਵੀ ਤਰੀਕਾ ਦੱਸੋ, ਹੁਣ ਤੀਜੀ ਥਾਂ 'ਤੇ ਤੁਸੀਂ ਆਖਦੇ ਵੀ ਤੁਹਾਨੂੰ ਵੀ ਤਰੀਕਾ ਦੱਸੀਏ, ਚੌਥੀ ਥਾਂ 'ਤੇ ਘੋਰ ਉੱਠ ਪਏਗਾ ਵੀ ਮਹਾਰਾਜ ਮੇਰੇ 'ਤੇ ਵੀ ਉਹੀ ਕੰਮ ਕਰੋ। ਮਹਾਰਾਜ ਸੁਣ ਕੇ ਬਚਨ ਭਾਈ ਰਾਮ ਕੋਇਰ ਜੀ ਦਾ, ਮਹਾਰਾਜ ਹੱਸ ਪਏ, ਮੁਸਕਰਾ ਪਏ, ਖੁਸ਼ ਹੋ ਗਏ। ਅਤੇ ਫਿਰ ਪਾਤਸ਼ਾਹ ਨੇ ਆਖਿਆ ਹੈ, ਮੋ ਸੰਗ ਕਹਿਓ ਅਧਿਕ ਅਪਣਾਏ, ਮਹਾਰਾਜ ਕਹਿਣ ਲੱਗੇ ਭਾਈ ਰਾਮ ਕੋਇਰ ਤੂੰ ਤਾਂ ਸਾਡਾ ਆਪਣਾ ਹੀ ਹੈ, ਤੈਨੂੰ ਕੀ ਕਹਿਣਾ, ਤੈਨੂੰ ਕੀ ਦੱਸਣਾ, ਤੂੰ ਫਿਕਰ ਨਾ ਕਰ, ਆਮ ਲੋਕਾਂ ਵਾਲੀ ਫਿਕਰ ਤੈਨੂੰ ਕਰਨ ਦੀ ਲੋੜ ਨਹੀਂ, ਤੂੰ ਸਾਡਾ ਹੈ, ਜਿਹੜਾ ਸਾਡਾ ਬਣ ਜਾਂਦਾ ਨਾ ਉਹਨੂੰ ਫਿਰ ਕੁਝ ਵੀ ਕਰਨ ਦੀ ਲੋੜ ਨਹੀਂ ਹੈ, ਫਿਕਰ ਕਰਨ ਦੀ ਲੋੜ ਨਹੀਂ ਰਹਿੰਦੀ ਹੈ। ਸਤਿਗੁਰੂ ਆਖਦੇ ਹਨ ਬ੍ਰਹਮ ਆਤਮਾ ਸੱਚ ਦਾ ਆਨੰਦ, ਕਹਿਣ ਲੱਗੇ ਜੋ ਸੱਚ ਚੇਤਨ ਆਨੰਦ ਸਰੂਪ ਪਰਮਾਤਮਾ ਹੈ ਨਾ, ਤੈਨੂੰ ਉਸ ਪਰਮਾਤਮਾ ਦਾ ਗਿਆਨ ਪ੍ਰਾਪਤ ਹੈ। ਕਹਿਣ ਤੋਂ ਭਾਵ ਇਹ ਆ ਵੀ ਤੂੰ ਤਾਂ ਬ੍ਰਹਮ ਗਿਆਨੀ ਹੈ, ਤੇਰੇ ਕੋਲ ਤਾਂ ਪਹਿਲਾਂ ਹੀ ਐਡੀ ਵੱਡੀ ਦਾਤ ਹੈ, ਵੱਡੀ ਦਾਤ ਹੋ ਕੇ ਤੂੰ ਥੱਲੇ ਨੂੰ ਤੁਰਿਆ ਹੋਣਾ, ਮਹਾਰਾਜ ਮੈਨੂੰ ਵੀ ਆਹ ਦੇ ਦਿਓ, ਤੈਨੂੰ ਨਹੀਂ ਲੋੜ ਇਹਨਾਂ ਗੱਲਾਂ ਦੀ, ਤੂੰ ਬ੍ਰਹਮ ਗਿਆਨ ਦੀ ਅਵਸਥਾ ਦਾ ਮਾਲਕ ਹੈ, ਸੱਤ ਚੇਤਨ ਆਨੰਦ ਸਰੂਪ ਜੋ ਪਰਮਾਤਮਾ ਹੈ ਉਸਦਾ ਤੈਨੂੰ ਤੇਰੇ ਹਿਰਦੇ ਵਿੱਚ ਪ੍ਰਕਾਸ਼ ਹੈ, ਤੂੰ ਬ੍ਰਹਮ ਗਿਆਨ ਦੀ ਅਵਸਥਾ ਨੂੰ ਪਾਇਆ ਹੈ, ਗਿਆਨ ਪਇਓ ਸੁਖ ਭੋਗ ਬਿਲੰਦ, ਤੇ ਤੈਨੂੰ ਤੇ ਗਿਆਨ ਹੋਇਆ, ਤੂੰ ਸੁਖ ਲੈ ਆਨੰਦ ਲੈ ਦੁਨੀਆਂ ਵਿੱਚ ਆ ਕੇ, ਜਿਹਨੂੰ ਗਿਆਨ ਹੋ ਜਾਵੇ ਉਹਨੂੰ ਦੁਨੀਆਂ ਦੇ ਦੁੱਖ ਨਹੀਂ ਲੱਗਦੇ ਹਨ। ਇਹੋ ਸ਼ਬਦ ਮੈਂ ਜੋ ਤਤ ਸਾਰ, ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਗੁਰਬਾਣੀ ਵਿੱਚ ਸਾਰਾ ਕੁਝ ਹੀ ਹੈ ਭਾਈ ਪਿਆਰਿਆ, ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਨਾ ਸਤਿਗੁਰਾਂ ਨੇ ਰਚੀ ਹੈ, ਇਹਦੇ ਵਿੱਚ ਸਾਰਾ ਤੱਤ ਸਿਧਾਂਤ ਹੈ, ਜਿੰਨੀ ਮਰਜ਼ੀ ਗੁਰਬਾਣੀ ਪੜ੍ਹ ਕੇ ਆਨੰਦ ਲੈਣਾ ਕਰੋ। ਸੋ ਤੁਬ ਪ੍ਰਾਪਤ ਹੈ ਉਹਦਾ, ਅਤੇ ਉਹ ਸਾਰੀਆਂ ਦਾਤਾਂ ਤੈਨੂੰ ਪ੍ਰਾਪਤ ਨੇ, ਜੋ ਗੁਰਬਾਣੀ ਵਿੱਚ ਲਿਖਿਆ ਹੈ ਨਾ ਵੀ ਬ੍ਰਹਮ ਗਿਆਨੀ ਦੀ ਅਵਸਥਾ ਇਹ ਹੁੰਦੀ ਹੈ, ਅਤੇ ਬ੍ਰਹਮ ਗਿਆਨੀ ਕੋਲ ਇਹ ਦਾਤਾਂ ਹੁੰਦੀਆਂ,
ਅਤੇ ਬ੍ਰਹਮ ਗਿਆਨੀ ਇਹ ਕੁਝ ਕਰ ਸਕਦਾ, ਭਾਈ ਭਲ ਪਿਆਰਿਆ ਤੇਰੇ ਕੋਲ ਉਹ ਸਾਰੀਆਂ ਹੀ ਦਾਤਾਂ ਨੇ, ਤੂੰ ਸਭ ਕੁਝ ਪ੍ਰਾਪਤ ਕਰ ਚੁੱਕਿਆ ਅਤੇ ਫਿਰ ਤੈਨੂੰ ਲੋੜ ਨਹੀਂ ਹੈ ਕਿਸੇ ਹੋਰ ਸਾਧਨ ਦੀ, ਹੋਰ ਕਿਸੇ ਵਸਤੂ ਦੀ ਕੋਈ ਲੋੜ ਨਹੀਂ ਹੈ, ਤੂੰ ਇਹਨਾਂ ਗੱਲਾਂ ਤੋਂ ਮੁਕਤ ਹੋ ਚੁੱਕਿਆ ਹੈ, ਤੈਨੂੰ ਇਹਨਾਂ ਗੱਲਾਂ ਦਾ ਫਿਕਰ ਨਹੀਂ ਕਰਨਾ ਚਾਹੀਦਾ। ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਇਸ ਤਰ੍ਹਾਂ ਜਿਹੜਾ ਹੈ ਉਹ ਤਰੀਕੇ ਦੇ ਨਾਲ ਸਮਝਾਉਂਦੇ ਪਏ। ਭਾਈ ਰਾਮ ਕੌਰ ਜੀ ਕਹਿਣ ਲੱਗੇ, ਮੈਂ ਪੁੱਛਿਆ ਮਹਾਰਾਜ ਨੂੰ, ਸਤਿਗੁਰੂ ਮੇਰੇ 'ਤੇ ਕਿਰਪਾ ਕਰੋ। ਕਹਿਣ ਲੱਗੇ, ਤੁਸੀਂ ਫਿਕਰ ਕਿਉਂ ਕਰਦੇ ਹੋ, ਤੁਹਾਨੂੰ ਸਭ ਕੁਝ ਪ੍ਰਾਪਤ ਹੈ। ਇਸ ਤਰ੍ਹਾਂ ਮੈਨੂੰ ਮਹਾਰਾਜ ਆਖਦੇ ਹਨ, ਅੰਤ ਕਾਲ ਜਬ ਹੋਵੇ ਤੋਰਾ। ਅਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਜਦੋਂ ਤੁਹਾਡਾ ਅੰਤ ਸਮਾਂ ਆਵੇਗਾ ਨਾ, ਭਾਈ ਰਾਮ ਕੌਰ ਜੀ ਅਜੇ ਤਾਂ ਉਮਰਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਬੜੀ ਹੈ, ਜਦੋਂ ਤੁਹਾਡਾ ਅੰਤ ਸਮਾਂ ਆਵੇਗਾ, ਜਦੋਂ ਤੁਸੀਂ ਇਹ ਸਰੀਰ ਛੱਡਣਾ ਹੋਇਆ ਅਤੇ ਉਸ ਵੇਲੇ ਤੁਹਾਨੂੰ ਦਾਤ ਪ੍ਰਾਪਤ ਹੋਵੇਗੀ। ਕਿਹੜੀ ਦਾਤ ਪ੍ਰਾਪਤ ਹੋਵੇਗੀ? ਮਹਾਰਾਜ ਫਰਮਾਉਂਦੇ ਹਨ, ਤਾਹੇ ਸਮੇਂ ਦਰਸ਼ਨ ਹੋਏ ਮੋਰਾ। ਅਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਉਸ ਵੇਲੇ ਤੁਹਾਨੂੰ ਸਾਡੇ ਦਰਸ਼ਨ ਪ੍ਰਾਪਤ ਹੋਣਗੇ, ਉਸ ਵੇਲੇ ਤੁਸੀਂ ਸਾਡੇ ਦਰਸ਼ਨ ਕਰੋਗੇ, ਇਹ ਤੁਹਾਨੂੰ ਅਸੀਂ ਵਰ ਦਿੰਦੇ ਹਾਂ। ਜੋ ਤੁਸੀਂ ਸਰੀਰ ਛੱਡਣ ਦਾ ਤੁਹਾਡਾ ਸਮਾਂ ਆਵੇਗਾ, ਉਦੋਂ ਤੁਹਾਡੇ ਸਾਹਮਣੇ ਅਸੀਂ ਖਲੋਤੇ ਹੋਵਾਂਗੇ, ਤੁਸੀਂ ਸਾਡੇ ਦਰਸ਼ਨ ਕਰੋਗੇ, ਤੁਹਾਨੂੰ ਵਰ ਦਿੱਤਾ ਹੈ। ਮੋਹੇ ਚਰਨ ਕੋ ਸਿੱਖ ਮੁੱਖ ਹੈ, ਕਿਉਂਕਿ ਤੂੰ ਸਾਡੇ ਚਰਨਾਂ ਦਾ ਮੁੱਖ ਸਿੱਖ ਹੈ, ਤੇਰੇ ਵਰਗਾ ਸਾਡਾ ਕੋਈ ਸਿੱਖ ਨਹੀਂ ਹੈ, ਸਿੱਖਾਂ ਵਿੱਚੋਂ ਸਭ ਤੋਂ ਮੁਖੀ ਤੁਸੀਂ ਹੋ, ਤੁਹਾਡੇ ਵਰਗਾ ਕੋਈ ਸਿੱਖ ਨਹੀਂ ਹੈ। ਮਮ ਸਮੀਪਤਾ ਸਦ ਹੀ ਲਹਿ, ਇਸ ਲੋਕ ਦੇ ਵਿੱਚ ਵੀ ਤੁਸੀਂ ਸਾਡੇ ਨਾਲ ਹੀ ਰਹੋਗੇ, ਅਤੇ ਜਦੋਂ ਇਹ ਤਨ ਛੱਡ ਕੇ ਪ੍ਰਲੋਕ ਨੂੰ ਜਾਣਾ, ਸੱਚਖੰਡ ਨੂੰ ਜਾਣਾ, ਉਸ ਵੇਲੇ ਵੀ ਤੁਸੀਂ ਸਾਡੇ ਨਾਲ ਹੀ ਰਹਿਣਾ ਹੈ। ਇਸ ਦਿਨ ਮਨ ਸਤਿਗੁਰ ਮੈਂ ਲਾਇਓ, ਇਸ ਤਰ੍ਹਾਂ ਤੁਸੀਂ ਦਿਨੇ ਰਾਤ ਆਪਣਾ ਮਨ ਗੁਰੂ ਚਰਨਾਂ ਨਾਲ ਟਿਕਾਇਆ ਹੈ। ਨਹੀਂ ਵਿਕਾਰ ਛੋਹਣ ਕੋ ਉਪਾਇ, ਭਾਈ ਪਿਆਰਿਆ ਤੇਰੇ ਤਨ ਨੂੰ ਤੇ ਕੋਈ ਵਿਕਾਰ ਛੋਹ ਨਹੀਂ ਸਕਿਆ ਹੈ। ਇਤਿਆਦਕ ਮੁਝ ਕੋ ਤਬ ਕਹਿਓ, ਇਤਿਆਦਕ ਮੇਰੇ ਨਾਲ ਬਚਨ ਕੀਤੇ ਮਹਾਰਾਜ ਨੇ। ਭਾਈ ਰਾਮ ਕੁਇਰ ਜੀ ਬਚਨ ਦੱਸਦੇ ਪਏ, ਬਾਬਾ ਬੁੱਢਾ ਸਾਹਿਬ ਦੇ ਖਾਨਦਾਨ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਗੁਰਤਾ ਗੱਦੀ ਦਾ ਤਿਲਕ ਵੀ ਇਹਨਾਂ ਨੇ ਲਾਇਆ 3 ਸਾਲ ਦੀ ਉਮਰਾਂ ਵਿੱਚ। ਸੋ ਕਹਿਣ ਲੱਗੇ, ਉਹ ਬਚਨ ਦੱਸਦੇ ਪਏ ਹਨ, ਗੁਰੂ ਕਿਰਪਾਲ ਆਪਣ ਪਰ ਲਹਿਓ। ਉਸ ਵੇਲੇ ਮੈਂ ਵੇਖਿਆ ਵੀ ਸਤਿਗੁਰੂ ਤੇ ਮੇਰੇ 'ਤੇ ਬੜੇ ਕਿਰਪਾਲੂ ਨੇ। ਭਾਈ ਰਾਮ ਕੌਰ ਜੀ ਕਹਿ ਰਹੇ ਵੀ ਮੈਂ ਤਾਂ ਮੰਗਦਾ ਪਿਆ ਸੀ ਵੀ ਮਹਾਰਾਜ ਇਸ ਤਰ੍ਹਾਂ ਮੈਨੂੰ ਦਾਤ ਦਿਓ, ਅਤੇ ਸਤਿਗੁਰਾਂ ਨੇ ਤਾਂ ਮੈਨੂੰ ਵੱਡੀ ਦਾਤ ਦੇ ਦਿੱਤੀ ਹੈ। ਕਹਿਣ ਲੱਗੇ, ਤੈਨੂੰ ਤਾਂ ਬ੍ਰਹਮ ਗਿਆਨ ਦੀ ਅਵਸਥਾ ਪ੍ਰਾਪਤ ਹੈ, ਜਦੋਂ ਸਰੀਰ ਛੱਡੇਗਾ ਤੈਨੂੰ ਦਰਸ਼ਨ ਦੇਵਾਂਗੇ। ਅਤੇ ਗੁਰਮੁਖੋ, ਭਾਈ ਰਾਮ ਕੁਇਰ ਜੀਆਂ ਨੇ ਬਚਨ ਲਿਆ ਸੀ ਮਹਾਰਾਜ ਦੇ ਕੋਲੋਂ। ਭਾਈ ਰਾਮ ਕੁਇਰ ਜੀ ਦਾ ਇੰਨਾ ਪਿਆਰ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ, ਜਿੰਨਾ ਚਿਰ ਦਰਸ਼ਨ ਨਹੀਂ ਕਰਦੇ ਮਹਾਰਾਜ ਦੇ, ਉਨਾ ਚਿਰ ਜਲ ਨਹੀਂ ਸਨ ਛਕਿਆ ਕਰਦੇ, ਅੰਨ ਨਹੀਂ ਸਨ ਛਕਿਆ ਕਰਦੇ। ਜਦੋਂ ਪਤਾ ਲੱਗਾ ਨਾ ਵੀ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੁਣ ਆਪਣਾ ਸਰੀਰ ਛੱਡ ਕੇ ਸੱਚਖੰਡ ਨੂੰ ਚੱਲੇ, ਅਤੇ ਭਾਈ ਰਾਮ ਕੁਇਰ ਜੀਆਂ ਨੇ ਉਸ ਵੇਲੇ ਬੇਨਤੀ ਕੀਤੀ, ਮਹਾਰਾਜ ਸੱਚਖੰਡ ਨੂੰ ਚੱਲੇ ਹੋ, ਮੇਰੀ ਜ਼ਿੰਦਗੀ ਦਾ ਇੱਕ ਪ੍ਰਣ ਮੈਂ ਬਣਾਇਆ ਹੋਇਆ ਵੀ ਤੁਹਾਡੇ ਦਰਸ਼ਨ ਕਰਕੇ ਫਿਰ ਮੈਂ ਜਲ ਪਾਣੀ ਪ੍ਰਸ਼ਾਦਾ ਪਾਣੀ ਛਕਦਾ, ਸੱਚਖੰਡ ਚੱਲੇ ਹੋ, ਦਰਸ਼ਨ ਕਿਵੇਂ ਹੋਣਗੇ। ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਸ ਵੇਲੇ ਬਚਨ ਕੀਤੇ, ਕਹਿਣ ਲੱਗੇ, ਭਾਈ ਰਾਮ ਕੁਇਰ ਜੀ ਜਦੋਂ ਤੁਸੀਂ ਅੰਮ੍ਰਿਤ ਵੇਲੇ ਸਾਡੇ ਧਿਆਨ ਵਿੱਚ ਬੈਠਿਆ ਕਰੋਗੇ ਨਾ, ਅਸੀਂ ਰੋਜ਼ ਤੁਹਾਨੂੰ ਅੰਮ੍ਰਿਤ ਵੇਲੇ ਦਰਸ਼ਨ ਦਿਆ ਕਰਾਂਗੇ। ਇਤਿਹਾਸਕਾਰ ਕਹਿੰਦੇ ਨੇ ਭਾਈ ਰਾਮ ਕੁਇਰ ਜੀ ਸਤਿਗੁਰਾਂ ਤੋਂ ਮਗਰੋਂ ਕਈ ਸਾਲ ਆਪਣਾ ਇਹ ਸਰੀਰ ਦੇ ਵਿੱਚ ਵਿਚਰੇ, ਅਤੇ ਜਿੰਨੇ ਸਾਲ ਵੀ ਵਿਚਰੇ ਨਾ ਤਨ ਕਰਕੇ, ਉਨੇ ਸਾਲ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਮੁਤਾਬਕ ਉਹਨਾਂ ਨੂੰ ਰੋਜ਼ ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਹੁੰਦੇ। ਐਸੀ ਵੱਡੀ ਦਾਤ ਸਤਿਗੁਰਾਂ ਦੇ ਕੋਲੋਂ ਲਈ ਹੈ। ਸੋ ਇੱਥੇ ਆਪ ਹੀ ਬਚਨ ਲਿਖਦੇ ਪਏ, ਕਹਿਣ ਲੱਗੇ ਜਦੋਂ ਸਤਿਗੁਰਾਂ ਦੇ ਬਚਨ ਸੁਣੇ ਨਾ, ਮਹਾਰਾਜ ਨੇ ਆਖਿਆ ਤੁਹਾਨੂੰ ਦਰਸ਼ਨ ਦੇਵਾਂਗੇ, ਉਸ ਵੇਲੇ ਮੈਂ ਜਾਣਿਆ ਵੀ ਸਤਿਗੁਰੂ ਤਾਂ ਮੇਰੇ 'ਤੇ ਬਹੁਤ ਕਿਰਪਾਲੂ ਨੇ, ਬੜੇ ਦਇਆਵਾਨ ਨੇ, ਮੇਰੇ 'ਤੇ ਇੰਨੀ ਵੱਡੀ ਦਇਆ ਕਰਦੇ ਹਨ। ਹੱਥ ਬੰਦ ਮੈਂ ਬੰਧਨ ਕੀਨ, ਫਿਰ ਉਸ ਵੇਲੇ ਮੈਂ ਅੱਗੋਂ ਕੁਝ ਨਹੀਂ ਆਖਿਆ, ਮੈਂ ਹੱਥ ਜੋੜ ਕੇ ਮਹਾਰਾਜ ਸਾਹਿਬ ਜੀਆਂ ਨੂੰ ਫਿਰ ਮੱਥਾ ਟੇਕਿਆ ਵੀ ਮਹਾਰਾਜ ਜਿਵੇਂ ਆਪ ਜੀ ਦੀ ਮਰਜ਼ੀ ਹੈ, ਹੁਕਮ ਹੈ, ਉਸੇ ਤਰ੍ਹਾਂ ਆਪ ਜੀ ਕਰਨਾ ਕਰੋ। ਪਦ ਅਰਬਿੰਦਨ ਸਿਰ ਧਰਦੀ, ਮਹਾਰਾਜ ਦੇ ਸੋਹਣੇ ਚਰਨਾਂ ਦੇ ਉੱਪਰ ਆਪਣਾ ਸਿਰ ਰੱਖ ਕੇ ਨਮਸਕਾਰ ਕੀਤੀ ਹੈ। ਸੁਣੀ ਹੈ ਸਾਹਿਬ ਸਿੰਘ ਲਿਖਾਰੀ, ਭਾਈ ਸਾਹਿਬ ਸਿੰਘ ਇਹ ਕਥਾ ਲਿਖਦੇ ਪਏ, ਭਾਈ ਸਾਹਿਬ ਸਿੰਘ ਦਾ ਨਾਮ ਹੈ ਲਿਖਾਰੀ ਦਾ, ਲਿਖਣ ਵਾਲੇ ਦਾ। ਭਾਈ ਰਾਮ ਕੌਰ ਜੀ ਕਥਾ ਸੁਣਾਉਂਦੇ ਪਏ ਸੰਗਤ ਨੂੰ, ਜਿਸ ਤਰ੍ਹਾਂ ਆਪਾਂ ਬੈਠੇ ਹਾਂ,
ਉੱਥੇ ਸੰਗਤ ਵਿੱਚ ਇੱਕ ਸਾਹਿਬ ਸਿੰਘ ਨਾਮ ਦਾ ਸਿੱਖ ਹੈ, ਉਹ ਕਾਗਜ਼ 'ਤੇ ਲਿਖਦਾ ਵੀ ਪਿਆ ਕਿਉਂਕਿ ਉਹਨੂੰ ਪਤਾ ਵੀ ਇਹ ਸਰੀਰ ਨਹੀਂ ਰਹਿਣੇ, ਭਾਈ ਰਾਮ ਕੌਰ ਜੀ ਨੇ ਵੀ ਸਰੀਰ ਛੱਡ ਜਾਣਾ, ਮੈਂ ਵੀ ਛੱਡ ਜਾਣਾ, ਇਸ ਕਰਕੇ ਇਹਨੂੰ ਕਾਗਜ਼ 'ਤੇ ਲਿਖ ਲੈਣਾ ਚਾਹੀਦਾ ਵੀ ਆਉਣ ਵਾਲੇ ਸਮੇਂ ਵਿੱਚ ਸੰਗਤਾਂ ਪੜ੍ਹਦੀਆਂ ਰਹਿਣਗੀਆਂ। ਤੋ ਲਿਖਣ ਵਾਲੇ ਦਾ ਨਾਮ ਭਾਈ ਸਾਹਿਬ ਸਿੰਘ ਹੈ ਲਿਖਾਰੀ ਦਾ। ਅਤੇ ਉਸ ਵੇਲੇ ਭਾਈ ਰਾਮ ਕੌਰ ਜੀ ਕਹਿਣ ਲੱਗੇ, ਲਿਖਾਰੀ ਸਾਹਿਬ, ਸਾਹਿਬ ਸਿੰਘ ਜੀ ਸੁਣੋ ਸਾਡੇ ਬਚਨ। ਇਹ ਸਾਖੀ ਗੁਰੇ ਆਪ ਉਚਾਰੇ, ਇਹ ਜਿਹੜੇ ਤੁਹਾਨੂੰ ਮੈਂ ਬਚਨ ਸੁਣਾਏ ਨੇ ਨਾ, ਇਹ ਗੁਰੂ ਪਾਤਸ਼ਾਹ ਦੇ ਮੁੱਖੋਂ ਨਿਕਲੇ ਨੇ। ਮਹਾਰਾਜ ਨੇ ਇਸ ਤਰ੍ਹਾਂ ਆਖਿਆ ਸੀ ਉਸ ਵੇਲੇ ਮੈਨੂੰ, ਅਤੇ ਮੈਂ ਉਹ ਬਚਨ ਤੁਹਾਨੂੰ ਜਿਵੇਂ ਮਹਾਰਾਜ ਨੇ ਆਖੇ ਮੈਂ ਬਿਲਕੁਲ ਉਵੇਂ ਤੁਹਾਨੂੰ ਦੱਸੇ ਨੇ, ਅਤੇ ਤੁਸੀਂ ਇਸੇ ਤਰ੍ਹਾਂ ਇਹਨਾਂ ਬਚਨਾਂ ਨੂੰ ਲਿਖ ਕੇ ਸੰਗਤਾਂ ਨੂੰ ਅੱਗੇ ਦੱਸਣਾ ਕਰੋ। ਮੋਕੋ ਦੀਨੀ ਕਿਰਪਾ ਕਰਕੇ, ਸਤਿਗੁਰਾਂ ਨੇ ਮੇਰੇ 'ਤੇ ਬੜੀ ਵੱਡੀ ਕਿਰਪਾ ਕਰਕੇ ਦਾ ਦਿੱਤੀ ਹੈ। ਲਿਖ ਸਿੱਖਣ ਸੇ ਹੇਤ ਸੁਧਰ ਕੈ, ਸਿੱਖਾਂ ਦਾ ਭਲਾ ਹੋਵੇ, ਇਹ ਸਾਖੀ ਜ਼ਰੂਰ ਲਿਖੀ। ਭਾਈ ਸਾਹਿਬ ਸਿੰਘ ਨੂੰ ਕਹਿ ਰਹੇ ਨੇ ਇਹ ਸਾਖੀ ਜ਼ਰੂਰ ਲਿਖਣੀ ਹੈ, ਆਉਣ ਵਾਲੇ ਸਮੇਂ ਵਿੱਚ ਸਿੱਖ ਪੜ੍ਹਿਆ ਕਰਨਗੇ, ਉਹਨਾਂ ਦੇ ਜਨਮ ਸੁਧਰ ਜਾਣਗੇ, ਉਹਨਾਂ ਦੇ ਭਲੇ ਹੋ ਜਾਣਗੇ। ਮੇਰੇ 'ਤੇ ਤਾਂ ਮਹਾਰਾਜ ਨੇ ਬੜੀ ਕਿਰਪਾ ਕੀਤੀ ਆਪਣਾ ਸੰਗੀ ਜਾਣ ਕੇ, ਪਰ ਇਹ ਸਾਖੀ ਲਿਖ ਕੇ ਸੰਗਤਾਂ ਨੂੰ ਅੱਗੇ ਸਰਵਣ ਕਰਵਾਇਓ ਤਾਂ ਕਿ ਸੁਣਨ ਵਾਲਿਆਂ ਦਾ ਭਲਾ ਹੋਵੇ। ਸਭ ਸੁਖਦਾਇਕ ਗੁਰ ਕੀ ਕਥਾ, ਕਿਉਂਕਿ ਸਤਿਗੁਰਾਂ ਦੀ ਕਥਾ ਗੁਰਮੁਖੋਂ ਬੜੀ ਸੁਖਦਾਇਕ ਹੈ। ਜਿਹੜਾ ਜਿਹੜਾ ਕਥਾ ਸੁਣਦਾ ਹੈ ਨਾ, ਉਹਨੂੰ ਸੁੱਖ ਹੀ ਪ੍ਰਾਪਤ ਹੁੰਦਾ, ਸੁੱਖਾਂ ਨੂੰ ਦੇਣ ਵਾਲੀ ਕਥਾ ਹੈ। ਕਿਉਂਕਿ ਸੁਣ ਹਰ ਕਥਾ ਉਤਾਰੀ ਮੈਲ, ਮਨ ਦੀਆਂ ਮੈਲਾਂ ਲੈਂਦੀਆਂ, ਸੁੱਖ ਪ੍ਰਾਪਤ ਹੁੰਦਾ, ਐਸੀ ਸੁੱਖ ਦੇਣ ਵਾਲੀ ਇਹ ਕਥਾ ਹੈ। ਸ਼੍ਰੋਤਾ ਜਿਮ ਬਾਂਸ਼ਤ ਦੇ ਤਥਾ, ਸੋ ਗੁਰਮੁਖੋ ਕਥਾ ਸੁਣਨ ਵਾਲੇ ਜਿਹੜੇ ਭਾਵਨਾ ਨਾਲ ਰੋਜ਼ ਕਥਾ ਸੁਣਦੇ ਨਾ, ਬਚਨ ਸੁਣਦੇ, ਮਹਿਮਾ ਸੁਣਦੇ ਮਹਾਰਾਜ ਦੀ ਆ ਕੇ, ਅਤੇ ਜੋ ਵੀ ਉਹ ਮਨ ਵਿੱਚ ਬਾਂਸ਼ਤ ਕਹੀਏ ਚਾਹੁੰਦੇ ਨੇ, ਉਹੀ ਫਲ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਇਹ ਐਸੀ ਵੱਡੀ ਦਾਤ ਹੈ। ਜਿਹੜਾ ਇਸ ਕਥਾ ਨੂੰ ਸੁਣਨ ਵਾਲਾ, ਜੋ ਇਹ ਕਥਾ ਸੁਣੇ ਅਰਗਾਵੈ, ਦੂਖ ਪਾਪ ਤੇ ਨਿਕਟ ਨਾ ਆਵੈ। ਬਚਨ ਮਹਾਰਾਜ ਜੀਆਂ ਦੇ, ਜਿਹੜਾ ਇਸ ਕਥਾ ਨੂੰ ਭਾਵਨਾ ਨਾਲ ਸੁਣੇਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਨੂੰ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਜੀਵਨ ਨੂੰ, ਉਹਦੇ ਮਨ ਵਿੱਚ ਜਿਹੜਾ ਮਨੋਰਥ ਹੋਵੇਗਾ ਗੁਰੂ ਪੂਰਾ ਕਰਦਾ ਹੈ। ਅੱਧ ਭੁੱਤ ਲੀਲਾ ਕਰਤ ਗੁਸਾਈ, ਸਤਿਗੁਰੂ ਜੀ ਹੈਰਾਨ ਕਰਨ ਵਾਲੀਆਂ ਲੀਲਾ ਕਰਦੇ, ਕੌਤਕ ਕਰਦੇ ਹਨ। ਦੇਖ ਦੇਖ ਜਗ ਰਹਿ ਬਿਸਮਾਈ, ਤੇ ਵੇਖ ਵੇਖ ਕੇ ਦੁਨੀਆਂ ਬੜੀ ਹੈਰਾਨ ਹੁੰਦੀ ਹੈ। ਸਕਲ ਕਲਾ ਸਮਰੱਥ ਬਲ ਭਾਰੀ, ਸਤਿਗੁਰੂ ਸਮਰੱਥ ਨੇ, ਸਾਰੀਆਂ ਸ਼ਕਤੀਆਂ ਦੇ ਮਹਾਰਾਜ ਸੰਪੂਰਨ ਦਾਤੇ ਹਨ। ਵਰਤੈ ਮਾਨੁਖ ਤਨ ਅਨੁਸਾਰ, ਪਰ ਮਹਾਰਾਜ ਵਰਤਦੇ ਨੇ ਆਮ ਮਨੁੱਖਾਂ ਦੇ ਵਾਂਗ, ਹੈ ਪਰਮੇਸ਼ਰ ਨੇ, ਸਰਬ ਕਲਾ ਸਮਰੱਥ ਨੇ, ਪਰ ਕਦੇ ਆਪਣਾ ਆਪ ਜਨਾਉਂਦੇ ਨਹੀਂ, ਅਤੇ ਵਰਤਦੇ ਨੇ ਆਮ ਮਨੁੱਖਾਂ ਦੇ ਵਾਂਗ। ਵੇਖਣ ਨੂੰ ਲੱਗਦਾ ਵੀ ਆਮ ਇਨਸਾਨ ਹੀ ਨੇ, ਪਰ ਹੈ ਮਹਾਰਾਜ ਸਭ ਕਾਸੇ ਦੇ ਮਾਲਕ ਹਨ। ਭੂਤ ਭਵਿੱਖ ਤੇ ਅੰਤਰ ਜਾਮੀ, ਅਤੇ ਸਤਿਗੁਰੂ ਪਿੱਛੇ ਨਿਕਲ ਗਿਆ ਸਮਾਂ, ਅੱਗੇ ਆਉਣ ਵਾਲਾ ਸਮਾਂ, ਹੁਣ ਚੱਲਦਾ ਪਿਆ ਸਮਾਂ, ਸਾਰੇ ਸਮੇਂ ਦੀ ਜਾਣਨ ਵਾਲੇ ਹਨ। ਪੁਰਬੈ ਸਕਲ ਕਾਮਨਾ ਸਵਾਮੀ, ਜਿਹੜਾ ਮਹਾਰਾਜ ਦੇ ਕੋਲ ਆਉਂਦਾ ਹੈ, ਸਤਿਗੁਰੂ ਸਾਰਿਆਂ ਦੀਆਂ ਕਾਮਨਾ ਪੂਰੀਆਂ ਕਰਦੇ ਹਨ। ਬੈਠ ਸਭਾ ਮੈਂ ਦਰਸ਼ਨ ਹੇਤ, ਤੇ ਸਤਿਗੁਰੂ ਪਾਤਸ਼ਾਹ ਬੈਠਦੇ ਦਰਬਾਰ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਦਿੰਦੇ ਹਨ। ਸਿੱਖ ਸੰਗਤ ਚਿਤ ਬਾਂਸ਼ਿਤ ਲੇ, ਸਿੱਖ ਸੰਗਤਾਂ ਮਨ ਬਾਂਸ਼ਿਤ ਫਲ ਸਤਿਗੁਰਾਂ ਕੋਲੋਂ ਪ੍ਰਾਪਤ ਕਰਦੀਆਂ ਹਨ। ਗੁਣੀ ਕਵੀਸ਼ਰ ਪੰਡਿਤ ਘਨੇ, ਮਹਾਰਾਜ ਦੇ ਕੋਲ ਬੜੇ ਬੜੇ ਗੁਣਵਾਨ ਆਉਂਦੇ, ਗੁਣੀ ਲੋਕ ਆਉਂਦੇ, ਮਹਾਰਾਜ ਗੁਣੀ ਵਿਅਕਤੀਆਂ ਦਾ ਬੜਾ ਸਤਿਕਾਰ ਕਰਦੇ। ਕਿਹੜੇ ਕਿਹੜੇ ਮਹਾਰਾਜ ਕੋਲ ਆਉਂਦੇ ਨੇ, ਕਹਿਣ ਲੱਗੇ ਕਵੀਸ਼ਰ, ਕਵਿਤਾ ਗਾਉਣ ਵਾਲੇ ਕਵੀਸ਼ਰ ਵੀ ਆਉਂਦੇ ਮਹਾਰਾਜ ਦੇ ਕੋਲ, ਜੰਗਾਂ ਯੁੱਧਾਂ ਦੀਆਂ ਕਵਿਤਾ ਗਾ ਗਾ ਕੇ ਸੁਣਾਉਂਦੇ, ਸਤਿਗੁਰੂ ਉਹਨਾਂ ਦਾ ਵੀ ਸਤਿਕਾਰ ਕਰਦੇ। ਮਹਾਰਾਜ ਕੋਲ ਪੰਡਿਤ ਆਉਂਦੇ, ਪੰਡਿਤ ਤੋਂ ਭਾਵ ਹੈ ਗੁਰਮੁਖੋ ਵਿਦਵਾਨ, ਵਿੱਦਿਆ ਪੜ੍ਹੇ ਹੋਏ, ਬੜੇ ਬੜੇ ਵਿੱਦਿਆ ਪੜ੍ਹੇ ਹੋਏ ਵਿਦਵਾਨ ਵੀ ਮਹਾਰਾਜ ਦੇ ਕੋਲ ਆਉਂਦੇ ਹਨ। ਵਰਨੇ ਗੁਰਗਾਥ ਗੁਰ ਗਾਥਾ ਅਨ ਸੁਣੇ, ਸਤਿਗੁਰਾਂ ਦੇ ਕੋਲ ਆ ਕੇ ਗੁਰੂਆਂ ਦੀ ਗਾਥਾ, ਗੁਰੂ ਨਾਨਕ ਸਾਹਿਬ ਦਾ ਜੀਵਨ, ਗੁਰੂ ਹਰ ਰਾਏ ਪਾਤਸ਼ਾਹ ਦਾ ਜੀਵਨ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਜੀਵਨ ਦੀ ਕਥਾ, ਇਸ ਤਰ੍ਹਾਂ ਆ ਕੇ ਵੱਡੇ ਵੱਡੇ ਵਿਦਵਾਨ ਮਹਾਰਾਜ ਦੇ ਦਰਬਾਰ ਵਿੱਚ ਕਥਾ ਕਰਦੇ, ਵੱਡੇ ਵੱਡੇ ਕਵੀਸ਼ਰ ਬੜੀਆਂ ਬੜੀਆਂ ਸੋਹਣੀਆਂ ਕਵਿਤਾ ਗਾ ਗਾ ਕੇ ਸੁਣਾਉਂਦੇ ਹਨ। ਕੀਰਤ ਕੇਕਲ ਕਰਹਿ ਕਵਿਤ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਕੋਲ ਇਸ ਕਲਯੁੱਗ ਦੇ ਵਿੱਚ ਆ ਕੇ ਬੜੀਆਂ ਬੜੀਆਂ ਸੋਹਣੀਆਂ ਜਿਹੜੀਆਂ ਕਵਿਤਾ ਨੇ, ਸੁੰਦਰ ਕਵਿਤਾ, ਬੜੇ ਬੜੇ ਸੋਹਣੇ ਛੰਦ ਬਣਾ ਕੇ ਗੁਰੂ ਦੀ ਸਿਫਤ ਦੇ ਦਰਬਾਰ ਦੇ ਵਿੱਚ ਪੜ੍ਹਦੇ ਹਨ। ਆਨ ਸੁਣਾਏ ਵਿਚਿੱਤਰ ਪਵਿੱਤਰ, ਸਤਿਗੁਰਾਂ ਦੇ ਕੋਲ ਬੜੇ ਵਿਚਿੱਤਰ
ਵਧੀਆ ਤਰੀਕੇ ਦੇ ਨਾਲ ਹਰੇਕ ਬੰਦਾ ਆਪਣੀ ਪੇਸ਼ਕਾਰੀ ਕਰਦਾ ਹੈ। ਬਖਸ਼ੇ ਕੰਚਨ ਜ਼ੀਨ ਤੁਰੰਗ, ਸਤਿਗੁਰੂ ਪਾਤਸ਼ਾਹ ਜੀ ਦਾਤੇ ਵੀ ਬੜੇ ਵੱਡੇ ਨੇ, ਕਿਉਂਕਿ ਜੇ ਵੱਡੇ ਆਪ ਤੇਵੜ ਤੇਰੀ ਦਾ, ਜਿੱਡੇ ਵੱਡੇ ਆਪ ਨੇ ਦਾਤਾਂ ਵੀ ਉਨੀਆਂ ਹੀ ਵੱਡੀਆਂ ਮਹਾਰਾਜ ਦੀਆਂ। ਜਿਹੜਾ ਕੋਈ ਸੋਹਣੀ ਕਵਿਤਾ ਸੁਣਾਉਂਦਾ ਹੈ ਨਾ, ਸੋਹਣੀ ਕਥਾ ਸੁਣਾਉਂਦਾ, ਸੋਹਣਾ ਕੋਈ ਇਤਿਹਾਸ ਸੁਣਾਉਂਦਾ, ਕੋਈ ਹੋਰ ਆ ਕੇ ਮਹਾਰਾਜ ਦੇ ਕੋਲ ਕਵੀਸ਼ਰੀ ਕਰਦਾ ਹੈ ਅਤੇ ਮਹਾਰਾਜ ਸਾਹਿਬ ਜੀ ਫਿਰ ਖੁਸ਼ ਹੋ ਜਾਂਦੇ ਅਤੇ ਖੁਸ਼ ਹੋ ਕੇ ਫਿਰ ਮਹਾਰਾਜ ਜੀ ਘੋੜਾ ਕਿਸੇ ਨੂੰ ਬਖਸ਼ਿਸ਼ ਕਰ ਦਿੰਦੇ ਵੀ ਲੈ ਭਾਈ ਘੋੜਾ ਹੀ ਲੈ ਜਾ ਤੂੰ, ਅਤੇ ਕਿਸੇ ਨੂੰ ਮਹਾਰਾਜ ਘੋੜਾ ਦਿੰਦੇ ਸਮੇਤ ਕਾਠੀ ਦੇ, ਜਿਸ ਕਾਠੀ ਨੂੰ ਸੋਨਾ ਲੱਗਾ ਹੋਵੇ, ਸੋਹਣਾ ਘੋੜਾ। ਵਚਨ ਕਰਦੇ ਵੀ ਇਸ ਘੋੜੇ ਦੇ ਉੱਪਰ ਤੂੰ ਬੈਠ ਕੇ ਆਉਣਾ ਹੈ ਤਾਂ ਕਿ ਪਤਾ ਲੱਗੇ ਵੀ ਮਹਾਰਾਜ ਦਾ ਕਵੀ ਆਉਂਦਾ ਪਿਆ। ਇੰਨੀ ਸ਼ੋਭਾ ਮਹਾਰਾਜ ਦਿੰਦੇ। ਪੈਂਦੇ ਖਾਨ ਵੀ ਮਹਾਰਾਜ ਦਾ ਸੂਰਮਾ ਹੈ ਨਾ, ਗੁਰੂ ਹਰਗੋਬਿੰਦ ਪਾਤਸ਼ਾਹ ਦਾ। ਕਿਸੇ ਸਿੰਘ ਨੇ 5 ਵਸਤੂਆਂ ਭੇਟਾ ਕੀਤੀਆਂ ਗੁਰੂ ਹਰਗੋਬਿੰਦ ਪਾਤਸ਼ਾਹ। ਮਹਾਰਾਜ ਨੇ 5 ਵਸਤੂਆਂ ਵਿੱਚੋਂ ਇੱਕ ਵਸਤੂ ਘੋੜਾ ਜਿਹੜਾ ਸੀ ਨਾ ਪੈਂਦੇ ਖਾਨ ਨੂੰ ਦਿੱਤਾ। ਕਹਿਣ ਲੱਗੇ ਤੂੰ ਸਾਡੀ ਫੌਜ ਦਾ ਜਰਨੈਲ ਹੈ ਅਤੇ ਸਾਡਾ ਜਰਨੈਲ ਵਧੀਆ ਘੋੜੇ 'ਤੇ ਚੜ੍ਹ ਕੇ ਆਵੇ ਅਤੇ ਲੋਕ ਆਖਣਗੇ ਵੀ ਉਹ ਗੁਰੂ ਗੋਬਿੰਦ ਸਿੰਘ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਫੌਜ ਦਾ ਜਰਨੈਲ ਜਾਂਦਾ ਪਿਆ, ਘੋੜਾ ਦੇ ਦਿੱਤਾ, ਸਿੱਖ ਦੀ ਸ਼ੋਭਾ ਹੋਵੇ। ਇੱਕ ਸੋਹਣਾ ਖੰਡਾ ਬੜਾ ਸੋਹਣਾ, ਉਹ ਵੀ ਮਹਾਰਾਜ ਨੇ ਬਖਸ਼ਿਆ। ਇੱਕ ਸੋਹਣੀ ਵਰਦੀ ਆਈ ਬੜੀ ਮਹਿੰਗੀ, ਮਹਾਰਾਜ ਨੇ ਦੇ ਦਿੱਤੀ। ਕਹਿਣ ਲੱਗੇ ਪੈਂਦਿਆ ਜਦੋਂ ਦਰਬਾਰ ਵਿੱਚ ਆਵੇਂ ਇਹ ਸਭ ਕੁਝ ਪਾ ਕੇ ਆਇਆ ਕਰ, ਤੂੰ ਸੋਹਣਾ ਲੱਗੇਗਾ, ਲੋਕ ਆਖਣਗੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਫੌਜ ਦਾ ਜਰਨੈਲ ਹੈ। ਇਸ ਤਰ੍ਹਾਂ ਮਹਾਰਾਜ ਦਾਤਾਂ ਦਿੰਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਜੇ ਕੋਈ ਸੋਹਣੀ ਕਵਿਤਾ ਸੁਣਾਉਂਦਾ ਹੈ, ਕੋਈ ਕਵੀਸ਼ਰੀ ਕਰਦਾ ਹੈ, ਤਾਂ ਮਹਾਰਾਜ ਉਸਨੂੰ ਆਪਣੇ ਦਾਦਾ ਜੀ ਦੇ ਵਾਂਗ ਘੋੜੇ ਸੋਹਣੀਆਂ ਕਾਠੀਆਂ ਵਾਲੇ ਦਿੰਦੇ। ਇੱਕ ਵੇਲੇ ਕਹਿੰਦੇ ਵੀ ਇੱਕ ਬੜੇ ਕਵੀ ਨੇ ਬੜੀ ਸੋਹਣੀ ਕਵਿਤਾ ਸੁਣਾਈ ਮਹਾਰਾਜ ਨੂੰ, ਬੜੀ ਸੋਹਣੀ ਕਵਿਤਾ। ਮਹਾਰਾਜ ਕਵਿਤਾ ਸੁਣ ਕੇ ਬੜੇ ਖੁਸ਼ ਹੋਏ, ਇੰਨੇ ਖੁਸ਼ ਹੋਏ ਮਹਾਰਾਜ, ਕਹਿਣ ਲੱਗੇ ਵੀ ਇਸ ਕਵੀ ਨੂੰ ਹਾਥੀ ਦੇ ਦਿਓ। ਕਿਉਂ? ਇਹ ਜਦੋਂ ਹਾਥੀ 'ਤੇ ਚੜ੍ਹ ਕੇ ਆਵੇਗਾ ਨਾ, ਇਹਦੀ ਸ਼ੋਭਾ ਹੋਵੇਗੀ। ਆਖਣਗੇ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦਾ ਕਵੀ ਹੈ ਅਤੇ ਵੇਖੋ ਕਵੀ ਭਾਈ ਹਾਥੀ 'ਤੇ ਆਉਂਦਾ ਪਿਆ, ਇਹਦੀ ਸ਼ੋਭਾ ਹੋਵੇ। ਇਹ ਸਿਫਤ ਕਰਦਾ ਦਰਬਾਰ ਵਿੱਚ ਆ ਕੇ। ਕਵੀ ਨੂੰ ਹਾਥੀ ਮਿਲਿਆ ਅਤੇ ਹਾਥੀ ਲੈ ਕੇ ਘਰ ਚਲਾ ਗਿਆ। ਦੂਜੇ ਕਵੀਆਂ ਨੂੰ ਪਤਾ ਲੱਗਾ ਨਾ ਨਾਲਦਿਆਂ ਨੂੰ, ਤਾਂ ਉਹਨਾਂ ਨੇ ਵਿਚਾਰ ਬਣਾਈ ਵੀ ਸਾਡਾ ਵੀ ਇਹ ਭਾਈ ਹੈ, ਅਸੀਂ ਇਕੱਠੇ ਹੀ ਕਵਿਤਾ ਪੜ੍ਹਦੇ ਸੁਣਾਉਂਦੇ ਅਤੇ ਸਾਡੇ ਨਾਲ ਦੇ ਸਾਥੀ ਨੂੰ ਹਾਥੀ ਮਿਲਿਆ, ਚਲੋ ਇਹਨੂੰ ਵਧਾਈ ਦੇ ਕੇ ਆਈਏ ਅਤੇ ਨਾਲੇ ਚਾਹ ਪਾਣੀ ਪੀ ਕੇ ਆਵਾਂਗੇ। ਅਤੇ ਉਸ ਵੇਲੇ ਚਲੇ ਗਿਆ ਉਹਨੂੰ ਵਧਾਈ ਦੇਣ ਵਾਸਤੇ। ਕਹਿਣ ਲੱਗੇ ਵੀ ਬੜੀ ਬੜੀ ਵਧਾਈ ਹੋਵੇ ਵੀ ਵੇਖ ਤੈਨੂੰ ਕਿੱਡਾ ਵੱਡਾ ਸਨਮਾਨ ਮਿਲਿਆ ਮਹਾਰਾਜ ਕੋਲੋਂ, ਹਾਥੀ ਮਿਲ ਗਿਆ। ਹਾਥੀ ਰਾਜਿਆਂ ਕੋਲ ਹੁੰਦੇ, ਮਹਾਰਾਜ ਨੇ ਤੈਨੂੰ ਰਾਜਾ ਬਣਾ ਦਿੱਤਾ ਹੈ। ਜਦੋਂ ਐਸੇ ਬਚਨ ਕੀਤੇ ਤਾਂ ਉਹ ਕਵੀ ਵਿਚਾਰਾ ਬੜਾ ਚੁੱਪ ਕਰਕੇ ਬੈਠਾ ਹੋਇਆ, ਚਿਹਰਾ ਮੁਰਝਾਇਆ ਹੋਇਆ, ਕੋਈ ਖੁਸ਼ੀ ਬਹੁਤੀ ਨਹੀਂ ਹੈ ਉਹਨੂੰ। ਅਤੇ ਦੂਜੇ ਕਵੀਆਂ ਨੇ ਪੁੱਛ ਹੀ ਲਿਆ, ਕਹਿਣ ਲੱਗੇ ਵੀ ਐਡਾ ਵੱਡਾ ਦਾਤ ਮਿਲੇ, ਬੰਦੇ ਨੂੰ ਤਾਂ ਖੁਸ਼ ਹੋਣਾ ਚਾਹੀਦਾ, ਪਤਾ ਲੱਗ ਜਾਂਦਾ ਖੁਸ਼ੀ ਦਾ ਵੀ ਐਡੀ ਵੱਡੀ ਦਾਤ ਮਿਲੀ ਹੈ, ਤੈਨੂੰ ਹਾਥੀ ਮਿਲਿਆ, ਤੂੰ ਚੁੱਪ ਕਰਕੇ ਤਾਂ ਬੜਾ ਇਹ ਉਦਾਸ ਹੋ ਕੇ ਬੈਠਾ ਹੋਇਆ, ਕਾਰਨ ਕੀ ਹੈ? ਅਤੇ ਉਸਨੇ ਕਾਰਨ ਦੱਸਿਆ, ਕਹਿੰਦਾ ਕਾਰਨ ਇਹ ਹੈ ਵੀ ਮੈਂ ਇੱਕ ਆਮ ਇਨਸਾਨ ਹਾਂ ਅਤੇ ਜਿੰਨਾ ਰਾਸ਼ਨ ਮੈਂ 6 ਮਹੀਨੇ ਜਾਂ ਸਾਲ ਵਿੱਚ ਖਾਣਾ ਹਾਥੀ ਨੇ 1 ਦਿਨ ਵਿੱਚ ਖਾ ਲੈਣਾ। ਮੈਨੂੰ ਚਿੰਤਾ ਇਸ ਗੱਲ ਦੀ ਹੈ ਵੀ ਹਾਥੀ ਤਾਂ ਦਿੱਤਾ ਮਹਾਰਾਜ ਨੇ, ਪਰ ਹਾਥੀ ਨੂੰ ਮੈਂ ਖਵਾਵਾਂਗਾ ਕੀ ਰੋਜ਼ ਲਿਆ ਕੇ? ਇਹਦੀ ਤਾਂ ਖੁਰਾਕ ਬੜੀ ਜ਼ਿਆਦਾ ਹੈ ਅਤੇ ਮੇਰੇ ਕੋਲ ਉੰਨੀ ਆਮਦਨ ਨਹੀਂ ਹੈ ਜਿੰਨੀ ਇਹਨੇ ਖੁਰਾਕ ਖਾਣੀ ਹੈ। ਮੈਨੂੰ ਉਦਾਸੀ ਇਸ ਗੱਲ ਦੀ ਹੈ ਵੀ ਐਡਾ ਵੱਡਾ ਹਾਥੀ ਦਿੱਤਾ, ਮੈਂ ਖਵਾਵਾਂਗਾ ਕੀ? ਮੈਨੂੰ ਪਰੇਸ਼ਾਨੀ ਹੈ ਵੀ ਇਹ ਤਾਂ ਮੈਂ ਕਰਜ਼ੇ ਥੱਲੇ ਆ ਜਾਵਾਂਗਾ। ਉਹਨਾਂ ਕਵੀਆਂ ਨੇ ਫਿਰ ਮਹਾਰਾਜ ਨੂੰ ਦੱਸਿਆ, ਕਹਿਣ ਲੱਗੇ ਸਤਿਗੁਰੂ ਹਾਥੀ ਤਾਂ ਤੁਸੀਂ ਦਿੱਤਾ, ਬੜੀ ਚੰਗੀ ਗੱਲ ਕੀਤੀ ਹੈ, ਪਰ ਹਾਥੀ ਨੂੰ ਖਵਾਉਣਾ ਕੀ ਹੈ? ਉਹ ਤਾਂ ਬੰਦਾ ਵਿਚਾਰਾ ਇੱਕ ਮਹਾਤੜਾ ਆਮ ਇਨਸਾਨ ਹੈ, ਹਾਥੀ ਤਾਂ ਰਾਜਿਆਂ ਦੀ ਦਰ 'ਤੇ ਸ਼ੋਭਾ ਪਾਉਂਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਸੁਣੇ, ਕਹਿਣ ਲੱਗੇ ਬੁਲਾ ਕੇ ਲਿਆਓ। ਫਿਰ ਉਸ ਹਾਥੀ ਵਾਲੇ ਕਵੀ ਨੂੰ ਬੁਲਾਇਆ ਗਿਆ, ਮੋਢੇ 'ਤੇ ਚਾਦਰ ਰੱਖੀ ਹੋਈ ਹੈ ਮਹਾਰਾਜ, ਕਹਿਣ ਲੱਗੇ ਚਾਦਰ ਵਿਛਾ। ਚਾਦਰ ਵਿਛਾਈ, ਮਹਾਰਾਜ ਜੀਆਂ ਦੇ ਸਾਹਮਣੇ 2 ਢਾਲਾਂ ਸੋਨੇ ਦੀਆਂ ਭਰ ਕੇ ਮੋਹਰਾਂ ਦੀਆਂ ਮਹਾਰਾਜ ਨੇ ਚਾਦਰ 'ਤੇ ਪਵਾਈਆਂ। ਕਹਿਣ ਲੱਗੇ ਸਾਰੀ ਉਮਰ ਆਪ ਵੀ ਖਾਈ ਜਾ, ਹਾਥੀ ਨੂੰ ਵੀ ਖਵਾਈ ਜਾ, ਇਹ ਮੁੱਕੇਗਾ ਨਹੀਂ, ਤੈਨੂੰ ਇੰਨਾ ਧਨ ਦੇ ਦਿੱਤਾ ਹੈ। ਐਸੀ ਵੱਡੀ ਮਹਿਮਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ। ਜੇ ਕੋਈ ਆਉਂਦਾ ਹੈ ਨਾ ਚੱਲ ਕੇ, ਕੋਈ ਸੋਹਣੀ ਕਵੀਸ਼ਰੀ ਕਰਦਾ, ਕੋਈ ਸੋਹਣੀ ਕਵਿਤਾ ਗਾਉਂਦਾ ਅਤੇ ਮਹਾਰਾਜ ਸਾਹਿਬ ਜੀ ਉਹਨੂੰ ਘੋੜਾ ਦਾਨ ਕਰਦੇ,
ਘੋੜੇ ਉੱਤੇ ਸੋਨੇ ਦੀ ਕਾਠੀ ਪਾਈ ਉਹ ਦਾਨ ਕਰ ਦਿੰਦੇ, ਸੋਹਣਾ ਹਾਥੀ ਦਾਨ ਕਰਦੇ, ਐਸੀਆਂ ਵੱਡੀਆਂ ਦਾਤਾਂ ਦਿੰਦੇ ਹਨ। ਜੇਵਰ ਜਰੇ ਜਵਾਹਰ ਸੰਗ, ਬੜੇ ਬੜੇ ਸੋਹਣੇ ਗਹਿਣੇ ਮਹਾਰਾਜ, ਜਿਨ੍ਹਾਂ ਗਹਿਣਿਆਂ ਦੇ ਉੱਪਰ ਸੋਨਾ ਚਾਂਦੀ ਦੇ, ਚਾਂਦੀ ਦੇ ਉੱਪਰ ਸੋਨੇ ਦੇ ਉੱਪਰ ਸੋਹਣੇ ਹੀਰੇ ਲੱਗੇ ਹੋਣ, ਇਸ ਤਰ੍ਹਾਂ ਦੇ ਗਹਿਣੇ ਵੀ ਮਹਾਰਾਜ ਬਖਸ਼ਦੇ ਹਨ। ਦਰਬ ਬ੍ਰਿੰਦ ਮੁਕਤਾ ਬਰ ਹੀਰਾ, ਬੇਅੰਤ ਮਾਇਆ, ਬੜੇ ਬੜੇ ਮੋਤੀ, ਸੁੰਦਰ ਮੋਤੀ ਮਹਾਰਾਜ ਲਾਲ ਬਖਸ਼ਿਸ਼ ਕਰਦੇ ਹਨ। ਪਸ਼ਮ ਰੇਸ਼ਮੀ ਸੂਖਮ ਚੀਰਮ, ਮਹਾਰਾਜ ਜੀ ਜਦੋਂ ਕੱਪੜਾ ਦਾਨ ਕਰਦੇ ਨਾ, ਸੋਹਣਾ ਰੇਸ਼ਮ ਦਾ, ਜਿਹਨੂੰ ਕਿਸੇ ਨੂੰ ਦਾਨ ਕਰਨਾ ਨਾ, ਮਹਾਰਾਜ ਨੇ ਦਾਨ ਮਾੜਾ ਮੋਟਾ ਨਹੀਂ ਕਰਨਾ ਹੈ। ਜੇ ਕਿਸੇ 'ਤੇ ਖੁਸ਼ ਹੋ ਗਿਆ ਉਹਨੂੰ ਦਾਨ ਦੇਣਾ, ਅਤੇ ਰੇਸ਼ਮ ਦਾ ਵਸਤਰ, ਰੇਸ਼ਮ ਸਭ ਤੋਂ ਮਹਿੰਗਾ ਹੈ, ਅੱਜ ਵੀ ਖਰੀਦਣਾ ਬੜਾ ਔਖਾ, ਰੇਸ਼ਮ ਦਾ ਵਸਤਰ ਦਾਨ ਕਰਦੇ। ਜੇ ਦਾਨ ਦੇਣਾ ਤਾਂ ਫਿਰ ਖੁੱਲ੍ਹ ਕੇ ਕਰ। ਅਤੇ ਗੁਰਮੁਖੋ, ਅੱਜ ਕੱਲ੍ਹ ਸਾਡਾ ਦਾਨ ਇਸ ਤਰ੍ਹਾਂ ਦਾ ਵੀ, ਜੇ ਅਸੀਂ ਰੁਮਾਲਾ ਸਾਹਿਬ ਵੀ ਲਿਆਉਣਾ ਹੈ ਨਾ ਦੁਕਾਨ ਤੋਂ ਜਾ ਕੇ, ਅਤੇ ਭਾਵੇਂ ਆਪਣਾ ਕੱਪੜਾ ਅਸੀਂ ਮਹਿੰਗਾ ਜ਼ਰੂਰ ਖਰੀਦਿਆ, ਪਰ ਰੁਮਾਲਾ ਅਸੀਂ ਉਹ ਖਰੀਦਾਂਗੇ ਜਿਹੜਾ ਬਿਲਕੁਲ ਸਭ ਤੋਂ ਸਾਦਾ ਹੋਵੇ। ਇਹ ਸਾਡਾ ਦਾਨ ਹੈ, ਇਹ ਅਸੀਂ ਸੇਵਾ ਕਰਦੇ। ਪਰ ਗੁਰੂ ਦਾ ਦਾਨ ਵੱਡਾ ਹੈ, ਜਿਹੜੀ ਚੀਜ਼ ਦੇਣੀ ਹੈ ਇੱਕ ਨੰਬਰ ਵਧੀਆ ਦੇਣੀ ਹੈ ਵੀ ਲੈਣ ਵਾਲਾ ਖੁਸ਼ ਹੋ ਜਾਏ। ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਦਾਤ ਆਪਣਿਆਂ ਕਵੀਆਂ ਨੂੰ, ਆਪਣੇ ਕਵੀਸ਼ਰਾਂ ਨੂੰ ਮਹਾਰਾਜ ਵੰਡਦੇ ਹਨ। ਗੁਣੀ ਇਕਾਕੀ ਘਰ 'ਤੇ ਆਵੇ, ਕਹਿਣ ਲੱਗੇ ਜਿਹੜੇ ਗੁਣੀ ਬੰਦੇ ਨੇ ਨਾ, ਵਿਦਵਾਨ, ਆਉਂਦੇ ਕੱਲੋਂ ਘਰੋਂ ਇਕੱਲੇ ਹੀ ਆਉਂਦੇ ਨੇ। ਜਦੋਂ ਘਰੋਂ ਆਉਂਦੇ ਨਾ ਮਹਾਰਾਜ ਦੇ ਕੋਲ, ਉਦੋਂ ਆਉਂਦੇ ਇਕੱਲੇ ਹੀ। ਹੁਣ ਗਰੀਬ ਬੰਦੇ ਦੇ ਕੋਲ ਫੌਜ ਥੋੜ੍ਹਾ ਹੁੰਦੀ ਹੈ, ਗਰੀਬ ਬੰਦਾ ਜਿਹੜਾ ਲੋੜਵੰਦ ਹੈ ਉਹ ਇਕੱਲਾ ਹੀ ਆਵੇਗਾ ਨਾ, ਰੁਜ਼ਗਾਰ ਦੀ ਭਾਲ ਵਾਸਤੇ ਵੀ ਰੋਟੀ ਨਹੀਂ ਮਿਲਦੀ, ਚਲੋ ਮਹਾਰਾਜ ਦੇ ਘਰ ਚੱਲੀਏ। ਜਦੋਂ ਮਹਾਰਾਜ ਦੇ ਘਰ ਆਉਂਦੇ, ਇੱਥੇ ਆ ਕੇ ਫਿਰ ਆਪਣਾ ਗੁਣ ਵਿਖਾਉਂਦੇ ਵੀ ਮੇਰੇ ਕੋਲ ਮਹਾਰਾਜ ਕਵਿਤਾ ਗਾਉਣ ਦਾ ਗੁਣ ਹੈ, ਮੇਰੇ ਕੋਲ ਮਹਾਰਾਜ ਕਵੀਸ਼ਰੀ ਗਾਉਣ ਦਾ ਗੁਣ ਹੈ। ਜਦੋਂ ਆਪਣਾ ਫਿਰ ਗੁਣ ਸੁਣਾਉਂਦੇ ਮਹਾਰਾਜ ਨੂੰ ਆ ਕੇ, ਸਤਿਗੁਰੂ ਉਹਨਾਂ ਦਾ ਗੁਣ ਵੇਖ ਕੇ ਫਿਰ ਇੰਨੇ ਖੁਸ਼ ਹੋ ਜਾਂਦੇ ਹਨ। ਸਹਿਨ ਸੇਵਕਨ ਸਹਿਤ ਸਿਧਾਵੈ, ਅਤੇ ਮਹਾਰਾਜ ਦੇ ਕੋਲ ਫਿਰ ਫੌਜਾਂ ਲੈ ਕੇ ਘਰੇ ਜਾਂਦੇ। ਕਹਿਣ ਤੋਂ ਭਾਵ ਇਹ ਹੈ ਵੀ ਘਰੋਂ ਤਾਂ ਆਉਂਦੇ ਨੇ ਗਰੀਬੀ ਦੇ ਸਤਾਏ ਹੋਏ, ਵੀ ਘਰੋਂ ਗਰੀਬ ਹਾਂ ਚਲੋ ਮਹਾਰਾਜ ਕੋਲ ਚੱਲੀਏ, ਅਤੇ ਸਤਿਗੁਰਾਂ ਦੇ ਕੋਲੋਂ ਫਿਰ ਰਹਿ ਕੇ ਏਡੀਆਂ ਏਡੀਆਂ ਵੱਡੀਆਂ ਦਾਤਾਂ ਲੈਂਦੇ। ਜਦੋਂ ਘਰ ਨੂੰ ਵਾਪਸ ਜਾਂਦੇ ਨਾ, ਉਦੋਂ ਫਿਰ ਅਮੀਰ ਹੋ ਕੇ ਜਾਂਦੇ, ਉਦੋਂ ਫਿਰ ਦਾਤਾਂ ਲੈ ਕੇ ਜਾਂਦੇ। ਮਹਾਰਾਜ ਨਿਹਾਲ ਹੀ ਕਰ ਦਿੰਦੇ, ਐਸੀਆਂ ਦਾਤਾਂ ਦਿੰਦੇ। ਆਇਆ ਤਾਂ ਗਰੀਬ ਚੱਲ ਕੇ ਹੈ, ਪਰ ਜਦੋਂ ਗਿਆ ਹੈ ਉਦੋਂ ਦਾਤ ਲੈ ਕੇ, ਕਿਉਂਕਿ ਸਤਿਗੁਰੂ ਵੱਡੇ, ਮਹਾਰਾਜ ਦੀ ਦਾਤ ਵੀ ਵੱਡੀ ਹੈ, ਐਸਾ ਨਿਹਾਲ ਕਰ ਦਿੰਦੇ। ਪਰ ਸਾਡੀ ਬਿਰਤੀ ਉਲਟ ਹੈ, ਅਸੀਂ ਆਖਦੇ ਹਾਂ ਵੀ ਆਇਆ ਵੀ ਸਾਈਕਲ 'ਤੇ ਹੈ, ਰਵੇ ਵੀ ਸਾਈਕਲ 'ਤੇ, ਅਤੇ ਸਾਈਕਲ ਹੀ ਨਾਲ ਜਾਵੇ ਇਹਦੇ, ਹੋਰ ਕੁਛ ਨਾ ਇਹਦੇ ਕੋਲ ਹੋਵੇ। ਇਹ ਸਾਡੀ ਬਿਰਤੀ ਹੈ, ਸਾਡੀ ਸੋਚ ਹੈ। ਸਤਿਗੁਰੂ ਜਿਹੜਾ ਵੀ ਕੋਈ ਆਉਂਦਾ ਉਸਨੂੰ ਐਸੀ ਦਾਤ ਦਿੰਦੇ ਹਨ। ਸਿੰਧ ਮੇਖਲਾ ਅਵਨੀ ਸਾਰੀ, ਭਾਵੇਂ ਸਮੁੰਦਰ ਹੈ ਅਤੇ ਭਾਵੇਂ ਧਰਤੀ ਹੈ, ਕੀਰਤ ਪਸਰੀ ਸਸ ਉਜਿਆਰੀ, ਮਹਾਰਾਜ ਜੀਆਂ ਦੀ ਕੀਰਤੀ ਚੰਦਰਮਾ ਦੇ ਵਾਂਗ ਬੜੀ ਫੈਲੀ ਹੈ। ਅਤ ਉਦਾਰਤਾ ਵਰਨੈ ਜਹਿ ਕਹਿ, ਸਤਿਗੁਰੂ ਪਾਤਸ਼ਾਹ ਮਹਾਰਾਜ ਹੀ ਬੜੀ ਉਦਾਰਤਾ ਹੀ ਬਖਸ਼ਿਸ਼ ਕਰਦੇ ਹਨ। ਮਹਿਦ ਵੀਰਤਾ ਸਾਹਮਣੇ ਮਹਿ, ਮਹਾਰਾਜ ਜੀਆਂ ਦੇ ਵਰਗਾ ਨਾ ਕੋਈ ਸੂਰਮਾ ਹੈ, ਮਹਾਰਾਜ ਜੀਆਂ ਦੇ ਵਰਗਾ ਨਾ ਕੋਈ ਦਾਤਾ ਹੈ। ਦਾਤਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਨਹੀਂ ਹੈ ਕੋਈ, ਅਤੇ ਸੂਰਮਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਵਰਗਾ ਕੋਈ ਨਹੀਂ ਹੈ। ਐਸੀ ਵੱਡੀ ਮਹਾਰਾਜ ਦੀ ਮਹਿਮਾ ਹੈ। ਇਸ ਤਰ੍ਹਾਂ ਮਹਾਰਾਜ ਕਿਰਪਾ ਕਰਦੇ ਪਏ, ਅੱਗੇ ਕਿਵੇਂ ਇਤਿਹਾਸ ਆਵੇਗਾ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਂਗੇ। ਲਿਖਾ ਕਥਾ ਹੈ ਨਾ ਛੂਟੀਆ, ਬਖਸ਼ਣ ਹਾਰ ਬਖਸ਼ਲੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।